الحمد لله نحمده ونستعينه ونستغفره ونعوذ بالله من شرور أنفسنا ومن سيئات أعمالنا من يهده الله فلا مضل له ومن يضلل فلا هادي له أشهد أن لا إله إلا الله وحده لا شريك له وأشهد أن محمدًا عبده ورسوله اللهم صل على محمد وعلى آل محمد كما صليت على إبراهيم وعلى آل إبراهيم إنك حميد مجيد اللهم بارك على محمد وعلى آل محمد كما باركت على إبراهيم وعلى آل إبراهيم إنك حميد مجيد يا أيها الذين آمنوا اتقوا الله حق تقاته ولا تموتن إلا وأنتم مسلمون يا أيها الناس اتقوا ربكم الذي خلقكم من نفس واحدة وخلق منها زوجها وَبَثَّ مِنْهُمَا رِجَالًا كَثِيرًا وَنِسَاءً ۚ وَاتَّقُوا اللَّهَ الَّذِي تَسَاءَلُونَ بِهِ وَالْأَرْحَامَ ۚ إِنَّ اللَّهَ كَانَ عَلَيْكُمْ رَقِيبًا يا أيها الذين آمنوا اتقوا الله وقولوا قولا سديدا يصلح لكم أعمالكم ويغفر لكم ذنوبكم ومن يطع الله ورسوله فقد فاز فوزا عظيما أما بعد فقد قال الله سبحانه وتعالى في القرآن المجيد أعوذ بالله من الشيطان الرجيم بسم الله الرحمن الرحيم أفتؤمنون ببعض الكتاب وتكفرون ببعض يا إلهي جب تك میرے جسم میں جان رہے میں رہوں یا نہ رہوں میری تمنا ہے میرے لب پہ تیرا
قرآن رے حمد و ثنا کبریائی یکتائی شہنشاہی اور بادشاہی اللہ رب رحمان دے واسطے ہے درود و سلام آقا دو جہاں جناب محمد الرسول اللہ صلی اللہ علیہ وآلہ وسلم دی ذات دے واسطے خاص ہیں۔ میرے محترم بزرگو دوستو اور بھائیو معززاتو مکرمات اسلامی ماؤ بہنو، دعا ہے کہ اللہ اپنی بارگاہ دے اندر اساں دا بیٹھنا اور اے خطبہ جمعہ سننا اپنی بارگاہ دے اندر نجات دا ذریعہ بنائے۔ میرے محترم بزرگو دوستو اور بھائیو، او یہودی دا واقعہ جیرا چلدا ہے مدینے دی پاک سرزمین تے پہنچدا ہے، صرف اس بات نو ویکھن واسطے کہ مسلماناں دا جیرا حکمران ہے عمر بن خطاب، او ہے کہ دنیا اس دے کولو ڈردی ہے، دھر دھر دبدی ہے، وہ صرف اس بات نو ویکھن واسطے چلیا ہے مدینہ دے اندر پہنچیا۔ آ کر کے کسے نو پوچھن لگیا کہ میں مسلمانوں دے حکمران عمر بن خطاب نو ملن واسطے آیا ہاں۔ اس مسلمان نے دسیا کہ مسجد نبوی دے اندر چلے جا، جیڑا اپنے بازو نو اپنے سر دے تھلے رکھ کے زمین تے لیٹیا ہے او مسلمانہ دا حکمران عمر بن خطاب ہے۔ او کہن لگیا نہیں، میں اس عمر نو نہیں ملنا۔ اس دے ذہن دے اندر او عیسائیاں دا پروٹوکول، او عیسائی حکمراناں دے واسطے جڑے بچھائے جان والے قالین، انہاں دے واسطے سیکیورٹی دا اہتمام، عالی شان بنگلے، او ساریاں چیزاں اپنے ذہن دے اندر بٹھا کر کے مسلماناں دے حکمران عمر بن خطاب نو ملن واسطے آ رہا ہے۔ کہن لگیا نہیں، جیرا مسجد دے اندر اپنے سر دے نیچے اپنے بازو نو دے کر کے زمین تے لیٹیا ہے، میں اس عمر نو نہیں ملنا۔ میں تے مسلماناں دا حکمران جیرا عمر بن خطاب ہے اس نو ملن واسطے آیا ہاں۔ وہ کہن لگے ہاں، جنہ 22 لاکھ مربع میل تے اسلام دے پرچم نو لہرایا، اوہی مسلمانوں دے حکمران عمر بن خطاب ہے جس دا کوئی گھات نہیں، جنہ دی کوئی سکیورٹی نہیں، 22 لاکھ مربع میل تے بس رہے ہیں اور کفر انہاں دے نام تو کمبدا ہے، ڈردا ہے، دھر دھر دمردا ہے، اوہی مسلمانوں دا حکمران عمر بن خطاب ہے۔ وہ پہنچیا مسجد نبوی دے دروازے تے، جا کر کے ویکھدا ہے اور بے ساختہ اس دی زبان تو یہ الفاظ نکل رہے ہیں کہ عمر، مینو اج پتہ چلیا ہے کہ ساری دنیا تیرے تو کیوں ڈردی ہے، تو اکلا اکو رب دے کولو ڈردا ہے، اللہ تو بعد ساری دنیا تیرے کولو ڈردی ہے۔ اے اساں دے حکمران سن، اساں دے اے لیڈر سن۔ اور پھر صلاح الدین ایوبی دا واقعہ، ریجینالڈ عیسائی مسلماناں دا قتل عام کرن والا، جس وقت بیت المقدس نو فتح کیتا تو حضرات سارے نو وڈیا ٹکیا، جتنے جنگ جو سن اور جڑے آبادی دے کافر صلاح الدین ایوبی نے معاف کر چھڈیا،
फरमाया सब नु माफी है, लेकिन ओरिजिनल जरा ईसाइया का हुक्मरान साइया का लीडर है उसनु माफी नहीं है। उसनु लेकर के आया गया, उसकी लाश के टुकड़े टुकड़े किए गए कि ये बदबख्त इसने बहुत बड़ी गुस्ताखी आमिना दे लाल दी की थी कि लाओ मुहम्मद नू, मुहम्मद कितने है आए तू सानू बचाए। तो हजरात ओ सलाहुद्दीन अयूबी ये भी असा दे लीडर हैं, हीरो हैं, इन्हों दे दिला दे अंदर अल्लाह दा डर सी, अल्लाह दा खौफ, ये अपने दिला दे विच रखन वाले लोग सन। इन्हों दा उठना सुन्नत दे मुताबक होया करदा, इन्हों दा जाहिर सुन्नत दे मुताबक, इन्हों दा बातिन सुन्नत दे मुताबक, इन्हों दे आमाल सुन्नत दे मुताबक, और इन्हों दे दिला दे अंदर पैदा होने वाले ख्यालात, इन्हों दियां दिला दियां सोचां, ये सब सुन्नत दे मुताबक होया कर दियां सन। इस वास्ते सारी दुनिया दा कुफर इन्हां लोगां दे कोलों डरिया करदा सी। बहुत सारिया नमाजां और बहुत सारिया तिलावतां दे बावजूद, बहुत सारिया तहज्जुदां अदा करन दे बावजूद, इस तरह बहुत सारे रमज़ान उल मुबारक दे रोज़े रखन दे बावजूद, बहुत सारे उमरे, बहुत सारिया हज्जा अदा करन दे बावजूद, असां दे मुआशरे दे अंदर जरा अखलाकी तब्दीली है, आला अखलाक है, किस वास्ते नज़र नहीं आता? क्यों असानू आला अखलाक नज़र नहीं आ रहा? अखलाकी तब्दीली असानू दूर दूर तक नज़र नहीं आती? एक तरफ दीनदारी है, इस दे बरअक्स दूसरे तरफ देखा जाए दुनियादारी, दुनियादारी के अंदर मुआशरा डुबिया नज़र आता है। वजह ते सबब पता की है कि असा दीन दे मुख्तलफ हिस्से बनाए, मुख्तलफ असा दीन नू हिस्सों के अंदर तकसीम कर छड़िया, आसान जहन के मुताबक और अपनी मर्जी के मुताबक जेड़ी चीज़ असा नू पसंद लगती है, आसान लगती है, असा दे जहन के मुताबक होया करती है, असा उस नू अपनावन की पूरी कोशिश करते हाँ, उस दे उते अमल करते हाँ, मान लेने हाँ, लेकिन वो हिस्सा जेरा मुश्किल होया करता है, जिसनू अपनावन दे वास्ते कुछ कुर्बानी दिती जांदी है, जिस दे वास्ते तरबीयत भी मनदी नहीं, मर्जी दे खिलाफ होया करता है। तो हजरात असा उस हिस्से नू छोड़ देने हाँ, आसान लग्या मन लिया, जहन दे मुताबक बेहतर लग्या तस्लीम कर लिया मन लिया, अगर मनन दे अंदर कुर्बानी देवन दी जरूरत है, तकलीफ आ रही है, आसानी नहीं लग रही, परेशानी महसूस होंदी है, असा लोग उस हिस्से नू छड़ देने हाँ, फिर असा इस महदूद हिस्से नू अपनी निजात दा जरिया समझ लेने हाँ कि जो बस मैं दीन दे वास्ते कर रहा हाँ मेरी निजात दे वास्ते काफ़ी है। आसान मर्जी दे मुताबक जहन दे मुताबक दीन अपनाया, जिस दे अंदर कुर्बानी देवन दी लोड़ आई उसनु छोड़ दिता, वो महदूद हिस्सा जेरा असा अपनांदे हाँ उस हिस्से नू असा अपनी निजात दा जरिया समझ लेने हाँ। अगर असानू अमली जिंदगी दे अंदर वाजे तौर पर समझना चाहिदा है तो इस तरह दिया बेशुमार मसाला और वाकियात असां दे सामने वाजे नज़र आते हैं, असां दे दिल भी मनते हैं कि किस कदर असा लोग दोहरे पन दे अंदर मुबतला हाँ, दोहरा रवैया, दोहरी पॉलिसी, दोहरा तर्ज अमल किस कदर असा लोगों के मन के अंदर आ चुकिया है। एक बंदा खाना खांदिया होया
ਸਵਾਲ ਕਰਦਾ ਹੈ, ਪੁੱਛਦਾ ਹੈ ਖਾਣੇ ਦੀਆਂ ਸੁਨਤਾਂ ਕਿਹੜੀਆਂ ਹਨ। ਅੱਛੀ ਬਾਤ ਹੈ, ਸੁਨਤ ਦੇ ਨਾਲ ਪਿਆਰ ਹੋਣਾ ਚਾਹੀਦਾ ਹੈ। ਇੱਕ ਮੂਮਨ ਦੇ ਵਾਸਤੇ ਸੁਨਤ ਨੂੰ ਅਪਣਾਉਣਾ ਬਹੁਤ ਬੜੀ ਬਾਤ ਹੈ। ਤੋ ਹਜ਼ਰਾਤ, ਸੱਜੇ ਹੱਥ ਦੇ ਨਾਲ ਖਾਇਆ ਜਾਏ, ਬਿਸਮਿਲ੍ਲਾ ਪੜ੍ਹ ਕੇ ਖਾਇਆ ਜਾਏ, ਆਪਣੇ ਅੱਗੋਂ ਖਾਇਆ ਜਾਏ। ਖਾਣੇ ਦੀਆਂ ਸੁਨਤਾਂ ਹਨ, ਇਹ ਸਾਰੀਆਂ ਸੁਨਤਾਂ ਅਸਾਂ ਨੂੰ ਯਾਦ ਰਹਿੰਦੀਆਂ ਹਨ, ਅਸਾਂ ਇਸ ਦੇ ਉੱਤੇ ਅਮਲ ਕਰਦੇ ਹਾਂ। ਮਗਰ ਉਸੇ ਹੀ ਦਸਤਰਖਾਨ ਦੇ ਉੱਤੇ ਬੈਠਣ ਵਾਲਾ ਇਨਸਾਨ ਜਿਹੜਾ ਸੁਨਤ ਦੇ ਬਾਰੇ ਪੁੱਛ ਰਿਹਾ ਹੈ ਕਿ ਖਾਣਾ, ਉਸਦੇ ਖਾਵਣ ਦੀ ਕੀ ਸੁਨਤ ਹੈ, ਉਸਨੂੰ ਦੱਸਿਆ ਜਾ ਰਿਹਾ ਹੈ ਦਾਏ ਹੱਥ ਦੇ ਨਾਲ ਖਾਇਆ ਜਾਏ, ਬਿਸਮਿਲ੍ਲਾ ਪੜ੍ਹ ਕੇ ਖਾਇਆ ਜਾਏ, ਆਪਣੇ ਅੱਗੋਂ ਖਾਇਆ ਜਾਏ। ਖਾਂਦਿਆਂ ਹੋਇਆ ਨਵਾਲੇ ਦੇ ਨਾਲ ਅੱਲਾਹ ਦੀ ਤਸਬੀਹਾਤ ਵੀ ਬਿਆਨ ਕੀਤੀ ਜਾਏ। ਲੁਕਮਾ ਉਠਾਇਆ ਹੈ ਸੁਬਹਾਨ ਅੱਲਾਹ, ਅੰਦਰ ਗਿਆ ਹੈ ਸੁਬਹਾਨ ਅੱਲਾਹ, ਅੱਲਾਹ ਦੀਆਂ ਨੇਮਤਾਂ ਦੇ ਉੱਤੇ ਸ਼ੁਕਰ ਅਦਾ ਕੀਤਾ ਜਾਏ। ਇਹ ਖਾਣੇ ਦੀਆਂ ਸੁਨਤਾਂ ਹਨ। ਇਸੇ ਦਸਤਰਖਾਨ 'ਤੇ ਬੈਠੇ ਹੋਏ ਇਨਸਾਨ ਨੂੰ ਇਹ ਕਿਉਂ ਨਹੀਂ ਯਾਦ ਰਹਿੰਦਾ, ਜਿਸ ਖਾਣੇ ਨੂੰ ਸੁਨਤ ਦੇ ਮੁਤਾਬਕ ਖਾ ਰਿਹਾ ਹਾਂ, ਲੇਕਿਨ ਇਹ ਕਿਉਂ ਭੁੱਲ ਜਾਂਦਾ ਹੈ ਕਿ ਇਹ ਖਾਣਾ ਹਲਾਲ ਵੀ ਹੈ ਕਿ ਨਹੀਂ। ਸੁਨਤਾਂ ਪੁੱਛ ਰਹੇ ਹਾਂ, ਸੁਨਤ ਦੇ ਮੁਤਾਬਕ ਖਾ ਰਹੇ ਹਾਂ, ਸੁਨਤ ਦੇ ਮੁਤਾਬਕ ਅਸਾਂ ਉਹ ਖਾਣਾ ਖਾਈ ਜਾ ਰਹੇ ਹਾਂ, ਲੇਕਿਨ ਉਸੇ ਦਸਤਰਖਾਨ 'ਤੇ ਬੈਠਾ ਇਨਸਾਨ ਇਹ ਕਿਉਂ ਭੁੱਲ ਜਾਇਆ ਕਰਦਾ ਹੈ ਕਿ ਹਲਾਲ ਵੀ ਹੈ ਕਿ ਹਰਾਮ ਵੀ ਹੈ। ਔਰ ਕਮਾਉਂਦਿਆਂ ਹੋਇਆ ਜਿਹੜੀ ਸੁਨਤ ਸੀ ਕਿ ਕਮਾਉਂਦਿਆਂ ਵਕਤ ਝੂਠ ਨਹੀਂ ਬੋਲਣਾ, ਕਮਾਉਂਦਿਆਂ ਵਕਤ ਜਿਹੜੀ ਸੁਨਤ ਸੀ ਕਿ ਕਮਾਉਂਦਿਆਂ ਹੋਇਆ ਧੋਖਾ ਨਹੀਂ ਕਰਨਾ, ਉਹ ਕਮਾਉਂਦਿਆਂ ਹੋਇਆ ਜਿਹੜੀ ਸੁਨਤ ਸੀ ਕਿਸੇ ਦੇ ਨਾਲ ਫਰਾਡ ਠੱਗੀ ਅਤੇ ਟੋਈ ਨਹੀਂ ਮਾਰਨੀ। ਵੈਸੇ ਪੁੱਛ ਰਹੇ ਹਾਂ ਖਾਣਾ ਖਾਵਣ ਦੀ ਸੁਨਤ ਕੀ ਹੈ। ਓਏ ਖਾਣਾ ਦਸਤਰਖਾਨ 'ਤੇ ਲੈ ਕੇ ਆਵਣ ਦੀਆਂ ਜਿਹੜੀਆਂ ਸੁਨਤਾਂ ਨੇ ਉਹਨਾਂ ਨੂੰ ਅਸਾਂ ਲੋਕ ਕਿਉਂ ਭੁਲਾ ਛੋੜਦੇ ਹਾਂ। ਤੋ ਹਜ਼ਰਾਤ, ਅਸਲ ਦੇ ਅੰਦਰ ਇਹ ਸੁਨਤਾਂ ਅਸਾਂ ਨੂੰ ਮੁਸ਼ਕਲ ਲੱਗਦੀਆਂ ਨੇ ਕਿ ਝੂਠ ਨੂੰ ਛੱਡਿਆ ਜਾਏ, ਬੜਾ ਮੁਸ਼ਕਲ ਹੈ। ਫਰਾਦ ਅਤੇ ਠੱਗੀ ਅਤੇ ਟੋਈ ਮਾਰਨੀ ਤੋਂ ਬਾਅਦ ਆਇਆ ਜਾਏ, ਬੜਾ ਮੁਸ਼ਕਲ ਹੈ। ਇਹ ਸੁਨਤਾਂ ਥੋੜ੍ਹੀਆਂ ਜਿਹੀਆਂ ਔਖੀਆਂ, ਜ਼ੇਹਨ ਦੇ ਮੁਤਾਬਕ ਨਹੀਂ। ਇਸ ਵਾਸਤੇ ਅਸਾਂ ਕਮਾਉਂਦਿਆਂ ਹੋਇਆ ਝੂਠ ਵੀ ਬੋਲਦੇ ਹਾਂ, ਕਮਾਉਂਦਿਆਂ ਹੋਇਆ ਧੋਖੇ ਅਤੇ ਫਰਾਦ ਅਤੇ ਮਿਲਾਵਟਾਂ ਵੀ ਕਰਦੇ ਹਾਂ। ਫਰਾਦ ਅਤੇ ਠੱਗੀ ਤੋਂ ਬਾਅਦ ਵੀ ਨਹੀਂ ਆਉਂਦੇ, ਟੋਈ ਮਾਰਨ ਤੋਂ ਵੀ ਅਸਾਂ ਨਹੀਂ ਰੁਕਦੇ। ਕਿਉਂ? ਇਹ ਸੁਨਤ ਥੋੜ੍ਹੀ ਜਿਹੀ ਔਖੀ ਹੈ, ਇਹਦੇ ਵਾਸਤੇ ਥੋੜ੍ਹੀ ਜਿਹੀ ਕੁਰਬਾਨੀ ਦੇਣੀ ਪਵੇਗੀ, ਲਿਹਾਜ਼ਾ ਇਸ ਨੂੰ ਛੱਡੋ। ਬਸ ਖਾਵਣ ਦੇ ਵਕਤ ਸੱਜੇ ਹੱਥ ਨਾਲ ਖਾਓ, ਬਿਸਮਿਲ੍ਲਾ ਪੜ੍ਹ ਕੇ ਖਾਓ, ਅੱਗੋਂ ਖਾਓ, ਨਾਲ ਸੁਬਹਾਨ ਅੱਲਾਹ ਪੜ੍ਹੀ ਜਾਓ, ਬਸ ਠੀਕ ਹੈ। ਔਰ ਇਸ ਮਹਿਦੂਦ ਸੁਨਤ ਨੂੰ ਆਪਣੀ ਨਜਾਤ ਦਾ ਜ਼ਰੀਆ ਸਮਝ ਲਓ ਕਿ ਮੈਂ ਸੁਨਤ ਦੇ ਮੁਤਾਬਕ ਖਾ ਰਿਹਾ ਹਾਂ, ਲੇਕਿਨ ਦਸਤਰਖਾਨ 'ਤੇ ਖਾਣਾ ਲੈ ਕਰਕੇ ਕਿਵੇਂ ਆਇਆ ਹਾਂ, ਉਹ ਸੁਨਤ ਔਖੀ ਹੈ, ਕੋਈ ਬਾਤ ਨਹੀਂ। ਅਫਾ ਤੋ ਅਮੀਨੂ ਨਾ ਬੀ ਬਾਜ਼ ਅਲ ਕਿਤਾਬ ਵ ਤਕਫੂਰੂ ਨਾ ਬੀ ਬਾਜ਼। ਅੱਲਾਹ ਫਰਮਾਉਂਦੇ ਨੇ ਮਨ ਮਰਜ਼ੀ ਦੇ ਦੀਨ ਨੂੰ ਮੰਨ ਲੈਂਦੇ ਹੋ, ਈਮਾਨ ਲੈ ਆਉਂਦੇ ਹੋ, ਵ ਤਕਫੂਰੂ ਨਾ ਬੀ ਬਾਜ਼, ਜਿਹੜਾ ਔਖਾ ਲੱਗਦਾ ਹੈ ਉਹਨੂੰ ਛੋੜ ਦਿੰਦੇ ਹੋ, ਇਨਕਾਰ ਕਰ ਦਿੰਦੇ ਹੋ, ਕੁਫਰ ਕਰ ਦਿੰਦੇ ਹੋ। ਤੋ ਹਜ਼ਰਾਤ, ਇਹ ਸਾਬਕਾ ਕੌਮਾਂ ਦੇ ਅੰਦਰ ਵੀ ਬਿਮਾਰੀ ਮੌਜੂਦ ਸੀ, ਸਿਰਫ ਉਮਤੇ ਮੁਹੰਮਦੀਆ ਦੇ ਅੰਦਰ ਨਹੀਂ, ਸਾਬਕਾ ਉਮਤਾਂ ਦੇ ਅੰਦਰ ਵੀ। ਅੱਲਾਹ ਦਾ ਕੁਰਾਨ, ਸੂਰਾ ਬਕਰਾ, ਇਨਸਾਨ ਦੀ ਤਖਲੀਕ, ਉਸ ਤੋਂ ਬਾਅਦ ਇਨਸਾਨ ਦੀਆਂ ਕਿਸਮਾਂ, ਫਿਰ ਉਸ ਤੋਂ ਬਾਅਦ 10 ਤੋਂ 12 ਰਕੂ ਅੱਲਾਹ ਨੇ ਬਣੀ ਇਸਰਾਈਲ ਦੇ ਹਵਾਲੇ ਦੇ ਨਾਲ ਸੂਰਾ ਬਕਰਾ ਦੇ ਆਗਾਜ਼ ਦੇ ਅੰਦਰ ਬਿਆਨ ਫਰਮਾਏ। ਔਰ ਬਣੀ ਇਸਰਾਈਲ ਦੀਆਂ ਸਾਰੀਆਂ ਕਬਾਹਤਾਂ ਨੂੰ ਅੱਲਾਹ ਨੇ ਬੜੀ ਤਫਸੀਲ ਦੇ ਨਾਲ ਬਿਆਨ ਕੀਤਾ। ਉਹਨਾਂ ਦੀ ਇੱਕ ਕਮਜ਼ੋਰੀ ਅੱਲਾਹ ਨੇ ਇਹ ਬਿਆਨ ਕੀਤੀ, ਅੱਲਾਹ ਫਰਮਾਉਂਦੇ ਨੇ ਤੁਸਾਂ ਆਪਦੀ ਮਰਜ਼ੀ ਦੇ ਮੁਤਾਬਕ ਮੇਰੇ ਨਾਜ਼ਲ ਕਰਦਾ ਦੀਨ ਨੂੰ ਕਬੂਲ ਕਰਦੇ ਹੋ,
اور اپنی مرضی دے مطابق میرے نازل کردہ دین نو چھوڑ دیندے ہو؟ فرمایا جس حصے نو دل چاہندا ہے مان لیندے ہو، اور جس حصے تے تہاڈا دل نہیں چاہندا اس نو تساں چھوڑ دیندے ہو۔ جناب عیسیٰ علیہ السلام بنی اسرائیل دے بگڑے ہوئے مسلمان اس دور دے مخاطب کر کے فرماندے نے تساں ہو کی گیا ہے؟ تساں نو عیسیٰ علیہ السلام بنی اسرائیل والے نو فرما دے نے تساں نو ہو کی گیا ہے؟ مچھر نو چھان دے ہو، چھاننی دے اندروں اس نو جاون نیچے دے دے تے اونٹ حرام دا سارا ہی نکل جاندے ہو، چھانن تے آندے ہو مچھر چھان جاندے ہو، کھامن تے آندے ہو تے حرام دا سارا اونٹ ہی نکل جاندے ہو، تو انو ہو کی کیا ہے؟ پھر جناب عیسیٰ علیہ السلام بنی اسرائیل مخاطب ہو کر کے فرماندے نے تو سانو ہو کی کیا ہے؟ تو سانو ہو کی کیا ہے؟ اتو برے تسا دیندار نظر آندے ہو، ظاہری طور تے برے دیندار نظر آندے ہو، مگر تسا دے دلا دے اندر اللہ دا ڈر تے خوف نام دی چیز ہی نظر نہیں آندی۔ اسی طرح دا رویہ جدو کوفے والے نے اختیار کیتا، مکے دے اندر سیدنا عبداللہ بن عمر رضی اللہ تعالی عنہ دے کول کوفی آیا ہے، آ کر کے سیدنا عبداللہ بن عمر رضی اللہ تعالی عنہ کہن لگیا، اے ابن عمر رضی اللہ تعالی عنہ، میں تسا دے کول ایک مسئلہ پوچھن واسطے آیا وا، حال تے احرام اندر میں احرام بنیا وے، مسئلہ میں یہ پوچھنا چاہنا وا احرام دی حالت اندر ہر قسم دا خون جڑا او بہانا نہیں چاہیدا، احرام بنے مچھر آ کر کے بہ جاندا ہے، جدو مچھر بہندا ہے مچھر دے انج کر کے ہاتھ ماری گا مچھر مر گیا، مچھر دا خون نکل گیا، کیا اے بندہ احرام تو باہر تا نہیں آ جاندا؟ احرام دیاں ساریاں پابندیاں ختم تے نہیں ہو جاندیاں؟ مسئلہ پوچھ رہا ہے کوفی سیدنا عبداللہ بن عمر دے کولو۔ تو حضرات سیدنا عمر عبداللہ بن عمر رضی اللہ تعالیٰ عنہ کہنے لگے، مسئلے دا جواب نہیں دیتا، ایک دائی دی حیثیت دے نال سمجھاون دے انداز دے نال کہندے نے تو سانو شرم نہیں آندی میرے کولے مسئلہ پوچھ دیا؟ مسئلہ پوچھ دے ہو مچھر دے بارے، اس وقت تسا دی دینداری کتھے سی جس وقت نواسا رسول نو تسا نے کوفے دے اندر بڑی بے دردی دے نال شہید کر چھوڑیا، اس وقت تسا دی دینداری کتھے سی؟ اج مسئلہ میرے کول پوچھ دے ہو مچھر دے بارے، اتنی تیرے اندر دینداری ہے، اس وقت تیری دینداری کتھے سی جس وقت نواسا رسول نو بڑی بے دردی دے نال تسا شہید کیتا؟ تو حضرات حقیقت خود اپنے آپ تے شرم آندی ہے، حقیقت بات ہے، یہ حقیقت ہے، خود اپنے آپ تے شرم محسوس ہوندی ہے کہ اساں اس قدر خوبصورت دین نو جڑا اللہ نے اساں نو دین اسلام عطا کیتا ہے اس دین دے نال اساں کی سلوک کردے ہاں؟ اساں دا سلوک اس دین دے نال کی ہے جڑا اللہ نے اساں نو دین اسلام بہت ہی پیارا تے خوبصورت دین عطا کیتا ہے؟ چند ظاہری سنتا جنہ تے عمل کرنا بڑا ہی آسان ہے، جنہ دے نال انسان بڑا دیندار نظر آندا ہے، بڑا نیک تے صالح نظر آندا ہے، لوگاں دی نظر دے اندر اس دی بڑی عزت بندی ہے کہ بڑا دیندار انسان ہے، اس نے آوی نیکیاں کیتیاں، اس نے آوی نیکیاں کیتیاں، اس نے آوی نیکیاں کیتیاں، اس دے متھے دے اتے نشان ہے سجدے ادا کر کر کے، اور چہرے تے سنت رسول ہے، سر تے ٹوپی ہے، ہاتھ دے اندر تسبیح ہے، دین دارا والا رویہ ہے،
ਅੱਲਾਹ ਦੀ ਕਸਮ, ਮੈਂ ਇਹ ਨਹੀਂ ਕਹਿਣਾ ਚਾਹੁੰਦਾ, ਇਹਨਾਂ ਸੁਨਤਾਂ ਦੀ ਮੈਂ ਨਫੀ ਨਹੀਂ ਕਰਨਾ ਚਾਹੁੰਦਾ ਕਿ ਸੁਨਤਾਂ ਨੂੰ ਅਪਣਾਉਣਾ ਨਹੀਂ ਚਾਹੀਦਾ। ਬੜੀ ਅੱਛੀ ਬਾਤ ਹੈ, ਹਰ ਇਨਸਾਨ ਦੇ ਅੰਦਰ ਇਹਨਾਂ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਪਸੰਦੀਦਾ ਅਮਲ ਹੈ, ਅੱਲਾਹ ਦੇ ਨਾਲ ਮੁਹੱਬਤ ਦੀ ਅਲਾਮਤ ਹੈ। ਜ਼ਿੰਦਗੀ ਦੇ ਅੰਦਰ ਇਹਨਾਂ ਚੀਜ਼ਾਂ ਦਾ ਰੰਗ ਨਜ਼ਰ ਆਉਣਾ ਚਾਹੀਦਾ ਹੈ ਕਿ ਇਨਸਾਨ ਦੇ ਚਿਹਰੇ ਦੇ ਉੱਤੇ ਪਾਕ ਪੈਗੰਬਰ ਦੀ ਸੁਨਤ ਹੋਏ, ਸਰ ਨੂੰ ਡਾਂਪਿਆ ਹੋਏ, ਹੱਥ ਦੇ ਅੰਦਰ ਅੱਲਾਹ ਦਾ ਜ਼ਿਕਰ ਕਰਨ ਦੇ ਵਾਸਤੇ ਕੋਈ ਨਾ ਕੋਈ ਤਸਬੀਹ ਦਾ ਜ਼ਰੀਆ ਹੋਏ, ਔਰ ਸ਼ਲਵਾਰ ਟਕਨਿਆਂ ਤੋਂ ਉੱਪਰ ਨਜ਼ਰ ਆਉਂਦੀ ਹੋਏ, ਦੀਨਦਾਰੀ ਵਾਲਾ ਰਵੱਈਆ ਹੋਏ, ਸਜਦੇ ਕਰ ਕਰਕੇ ਮਹਿਰਾਬ ਪੈ ਗਏ ਹੋਣ, ਅੱਛਾ ਅਮਲ ਹੈ, ਹੋਣਾ ਚਾਹੀਦਾ ਹੈ, ਅੱਲਾਹ ਦੇ ਨਾਲ ਮੁਹੱਬਤ ਦੀ ਅਲਾਮਤ ਹੈ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਹਾਂ, ਇਹਨਾਂ ਰੰਗਾਂ ਦੇ ਨਾਲ ਨਾਲ ਅਸਾਂ ਦੇ ਅੰਦਰੋਂ ਸੱਚ ਵੀ ਨਜ਼ਰ ਆਉਣਾ ਚਾਹੀਦਾ ਹੈ, ਸੱਚ ਵੀ ਸਾਡੇ ਵਿੱਚ ਵਾਜ਼ੇ ਨਜ਼ਰ ਆਏ। ਹਜ਼ਰਾਤ, ਸੱਚ ਦੇ ਨਾਲ ਨਾਲ ਅੱਲਾਹ ਦਾ ਖੌਫ, ਅੱਲਾਹ ਦਾ ਡਰ ਵੀ ਅਸਾਂ ਦੇ ਦਿਲਾਂ ਦੇ ਵਿੱਚ ਵਾਜ਼ੇ ਨਜ਼ਰ ਆਉਣਾ ਚਾਹੀਦਾ ਹੈ। ਇੱਕ ਬੰਦਾ ਦੁਕਾਨਦਾਰ ਦੇ ਕੋਲ ਆਏ, ਆ ਕਰਕੇ ਆਪਣੀਆਂ ਅੱਖਾਂ ਬੰਦ ਕਰਕੇ ਸਮਾਨ ਲੈ ਕਰਕੇ ਚਲਾ ਜਾਏ, ਇਸ ਦੇ ਚਿਹਰੇ ਦੇ ਉੱਤੇ ਸੁਨਤ ਮੁਬਾਰਕ ਹੈ, ਔਰ ਇਸ ਦੇ ਦਿਲ ਦੇ ਅੰਦਰ ਅੱਲਾਹ ਦਾ ਕਿੰਨਾ ਡਰ ਹੋਏਗਾ। ਇੱਕ ਬੰਦਾ ਇਹ ਸਾਰੀਆਂ ਜ਼ਾਹਰੀ ਸੂਰਤਾਂ ਵੇਖ ਕਰਕੇ, ਕਿਹੜੀਆਂ ਜ਼ਾਹਰੀ ਸੂਰਤਾਂ, ਉਹ ਵੇਖਦਾ ਇੱਕ ਬੰਦੇ ਦੇ ਚਿਹਰੇ ਮੁਬਾਰਕ ਤੇ ਮੱਥਾ ਹੈ, ਮੱਥੇ ਤੇ ਮਹਿਰਾਬ, ਚਿਹਰੇ ਦੇ ਉੱਤੇ ਅੱਲਾਹ ਦੇ ਪਾਕ ਪੈਗੰਬਰ ਦੀ ਸੁਨਤ ਹੈ, ਵੇਖਦਾ ਇਹਦੀ ਸ਼ਲਵਾਰ ਟਕਨਿਆਂ ਤੋਂ ਬੜੀ ਉੱਪਰ ਨਜ਼ਰ ਆਉਂਦੀ ਹੈ, ਉਹਨੇ ਵੇਖੇ ਹੱਥ ਦੇ ਅੰਦਰ ਤਸਬੀਹ ਪਕੜੀ ਹੈ ਜ਼ਿਕਰ ਕਰਨ ਵਾਲਾ ਹੈ, ਵੇਖਦਾ ਹੈ ਸੱਚ ਬੋਲਦਾ ਹੈ, ਵੇਖਦਾ ਹੈ ਬੜੀ ਅੱਛੀ ਸ਼ਕਲੋ ਸੂਰਤ ਵਾਲਾ, ਦੀਨਦਾਰ ਸਮਝ ਕਰਕੇ ਦੀਨਦਾਰ ਸਮਝ ਕੇ ਸਾਨੂੰ ਆਪਣੇ ਬੱਚੀ ਦਾ ਨਿਕਾਹ ਦੇ ਛੋੜਦਾ ਹੈ, ਰਿਸ਼ਤਾ ਦੇ ਛੋੜਦਾ ਹੈ, ਜਦੋਂ ਰਿਸ਼ਤਾ ਦਿੰਦਾ ਹੈ ਦੇ ਕਰਕੇ ਪੁਛਤਾਉਂਦਾ ਨਜ਼ਰ ਆਉਂਦਾ ਹੈ, ਮੈਂ ਕਿਤੇ ਜਾ ਕਰਕੇ ਫਸ ਗਿਆ, ਕਿਹੜੀ ਜਗ੍ਹਾ 'ਤੇ ਜਾ ਕਰਕੇ ਆਪਣੇ ਸੀਨੇ ਦੇ ਅੰਦਰ ਮੈਂ ਤਲਵਾਰ ਮਾਰ ਬੈਠਾ, ਮੈਂ ਤਾਂ ਸਾਰੀ ਸੂਰਤ ਨੂੰ ਵੇਖ ਕੇ ਆਊ, ਜ਼ਾਹਰੀ ਤੌਰ 'ਤੇ ਤਾਂ ਬੜਾ ਮੈਨੂੰ ਦੀਨਦਾਰ ਨਜ਼ਰ ਆਇਆ ਨਾ, ਜ਼ਾਹਰੀ ਤੌਰ 'ਤੇ ਤਾਂ ਇਹਦੇ ਚਿਹਰੇ 'ਤੇ ਸੁਨਤ ਨਜ਼ਰ ਆਈ ਹੈ ਨਾ, ਜ਼ਾਹਰੀ ਤੌਰ 'ਤੇ ਤਾਂ ਮੈਂ ਵੇਖਿਆ ਬੜਾ ਨਮਾਜ਼ੀ ਬੰਦਾ ਹੈ ਨਾ, ਜ਼ਾਹਰੀ ਤੌਰ 'ਤੇ ਹੱਥ ਦੇ ਅੰਦਰ ਤਾਂ ਮੈਂ ਤਸਬੀਹਾਂ ਵੀ ਵੇਖੀਆਂ ਸਨ, ਮੈਂ ਸਾਰੀਆਂ ਚੀਜ਼ਾਂ ਵੇਖੀਆਂ, ਦੀਨਦਾਰਾਂ ਵਾਲਾ ਗੁਲੀਆ ਵੇਖਿਆ, ਲੇਕਿਨ ਮੈਂ ਕਿਹੜੀ ਜਗ੍ਹਾ 'ਤੇ ਫਸ ਗਿਆ ਵਾ, ਪਛਤਾਉਂਦਾ ਨਜ਼ਰ ਆਏ, ਪਛਤਾਉਂਦਾ ਨਜ਼ਰ ਆਏ ਨਾ, ਅੱਲਾਹੁ ਅਕਬਰ ਕਬੀਰਾ, ਓਏ ਬੋਂਗੇ ਅੰਦਰ ਰਹਿਣ ਵਾਲੇ ਆ, ਅਗਰ ਮੇਰੀ ਤੇਰੀ ਜ਼ਿੰਦਗੀ ਦਾ ਮੁਆਮਲਾ ਇੰਜ ਦਾ ਵੇਗੀ, ਮੈਂ ਤੂੰ ਜ਼ਾਹਰੀ ਸੂਰਤ ਅੰਦਰ ਬੜੇ ਦੀਨਦਾਰ ਨਜ਼ਰ ਆਉਂਦੇ ਆ, ਜ਼ਾਹਰੀ ਸ਼ਕਲੋ ਸੂਰਤ ਦੇ ਲਿਹਾਜ਼ ਨਾਲ ਅਸਾਂ ਬੜੇ ਦੀਨਦਾਰੇ ਹੁਲੀਏ ਵਾਲੇ, ਬੜੇ ਨੇਕ ਰੁਪਈਏ ਵਾਲੇ, ਬੜੇ ਜ਼ਾਹਰੀ ਲਿਬਾਸ ਅੰਦਰ ਬੜੇ ਨੇਕ ਨਜ਼ਰ ਆਵੀਏ ਨਾ, ਲੇਕਿਨ ਹਕੀਕਤ ਅੰਦਰ ਅਸਾਂ ਦੇ ਦਿਲਾਂ ਦੇ ਅੰਦਰ ਅੱਲਾਹ ਦੇ ਡਰ ਨਾਮ ਦੀ ਸ਼ੈ ਕੋਈ ਨਾ ਹੋਏਗੀ, ਅਤੇ ਸਮਝ ਲਓ ਮੁਆਮਿਲਾ ਅੱਲਾਹ ਦੇ ਹਾਂ ਬੜਾ ਖਰਾਬ ਹੈ, ਮੁਆਮਿਲਾ ਅੱਲਾਹ ਦੇ ਹਾਂ ਬੜਾ ਦੂਰ ਹੈ ਨਾ, ਅੱਲਾਹ ਸੋਨਾ ਦੁਨੀਆ 'ਤੇ ਵੀ ਜ਼ਲੀਲ ਕਰੇਗਾ, ਓਏ ਦੁਨੀਆ 'ਤੇ ਵੀ ਅੱਲਾਹ ਰਿਸਵਾ ਕਰੇਗਾ, ਕਿਆਮਤ ਨੂੰ ਅੱਲਾਹ ਅਜ਼ਾਬ ਅੰਦਰ ਵੀ ਮੁਬਤਲਾ ਕਰ ਦੇਵੇਗਾ। ਜ਼ਾਹਰੀ ਰਵੱਈਆ, ਸ਼ਕਲ ਇਨਸਾਨ ਦੀ ਐਸੀ ਹੋਏ ਕਿ ਉਹ ਆ ਕਰਕੇ ਵੇਖੇ ਕਾਰੋਬਾਰ ਦੀ ਸੂਰਤ ਨੂੰ, ਉਸ ਨੂੰ ਦੂਸਰੇ ਲਫ਼ਜ਼ਾਂ ਦੇ ਅੰਦਰ ਪੁੱਛਣ ਦੀ ਲੋੜ ਵੀ ਨਾ ਪਵੇ, ਅੱਖਾਂ ਬੰਦ ਕਰਕੇ ਆਏ, ਚੀਜ਼ ਲੈ ਕੇ ਚਲਾ ਜਾਏ, ਕੇਸ ਦੇ ਚਿਹਰੇ 'ਤੇ ਸੁਨਤ ਹੈ, ਸੁਨਤ ਚਿਹਰੇ 'ਤੇ ਰੱਖਣ ਵਾਲਾ ਅੱਲਾਹ ਦਾ ਡਰ ਦਿਲ ਦੇ ਅੰਦਰ ਕਿਉਂ ਨਾ ਰੱਖੇਗਾ, ਪਤਾ ਨਹੀਂ ਇਸ ਦੇ ਦਿਲ ਅੰਦਰ ਅੱਲਾਹ ਦਾ ਕਿੰਨਾ ਡਰ ਹੈ, ਇਸੇ ਚੀਜ਼ ਨੂੰ ਵੇਖ ਕੇ ਰਿਸ਼ਤਾ ਕਰਦਾ ਹੈ, ਫਿਰ ਉਹ ਪਰੇਸ਼ਾਨ ਔਰ ਐਸਾ ਪਰੇਸ਼ਾਨ ਨਜ਼ਰ ਆਉਂਦਾ ਹੈ ਕਿ ਪੁੱਛਦਾ ਹੀ ਫਿਰਦਾ ਹੈ। ਅੱਲਾਹ ਨੇ ਯਹੂਦੀਆਂ ਨੂੰ ਹੁਕਮ ਦਿੱਤਾ ਕਿ ਆਪਸ ਦੇ ਅੰਦਰ ਭਾਈ ਭਾਈ ਬਣ ਕੇ ਰਹਿਣਾ ਹੈ, ਭਾਈ ਭਾਈ ਆਪਸ ਦੇ ਅੰਦਰ ਲੜਨਾ ਨਹੀਂ, ਤਕਸੀਮ ਨਹੀਂ ਹੋਣਾ। ਉਹ ਇਸ ਤਰ੍ਹਾਂ ਯਹੂਦੀ ਤਕਸੀਮ ਹੋਏ, ਸਲਤਨਤ ਇੱਕ ਦੂਸਰੀ ਅਲੈਦਾ ਬਣੀ, ਇੱਕ ਸਲਤਨਤ ਦੂਸਰੀ ਨੂੰ ਦਬਾਵਣ ਦੇ ਵਾਸਤੇ। ਹਜ਼ਰਾਤ,
ਕਿਸੇ ਤੀਸਰੇ ਕਾਫਰਾਂ ਦੀਆਂ ਕੁਵਤਾਂ ਨੂੰ ਇਸਤੇਮਾਲ ਕਰਨਾ ਪਿਆ। ਹੈ ਇਹ ਵੀ ਯਹੂਦੀ, ਦੂਸਰੇ ਵੀ ਯਹੂਦੀ, ਇੱਕ ਤਬਕਾ ਦੂਸਰੇ ਦੀ ਸਲਤਨਤ ਨੂੰ ਦਬਾਉਣ ਵਾਸਤੇ ਦੁਨੀਆ ਦੇ ਚੰਦ ਟੱਕਿਆਂ ਦੀ ਖਾਤਰ, ਤੀਸਰੀ ਕੁਫਰ ਦੀ ਜਿਹੜੀ ਤਾਕਤ ਹੈ ਉਸ ਨੂੰ ਜਾ ਕਰਕੇ ਮਿਲ ਕਰਕੇ ਇਹ ਬਾਤ ਕਹਿ ਰਿਹਾ ਹੈ ਕਿ ਭਾਈ ਤੁਸੀਂ ਇਹਨਾਂ 'ਤੇ ਹਮਲਾ ਆਵਰ ਹੋਵੋ, ਇਹਨਾਂ ਦੀ ਸਲਤਨਤ ਨੂੰ ਨੇਸਤੋ ਨਾਬੂਦ ਕਰੋ, ਅਸਾਂ ਤੁਸਾਂ ਦੀ ਪੂਰੀ ਮਦਦ ਕਰਾਂਗੇ, ਪੂਰਾ ਤੁਸਾਂ ਦਾ ਤਾਵਨ ਕਰਾਂਗੇ। ਤੋ ਹਜ਼ਰਾਤ, ਉਹਨਾਂ ਅੰਦਰੋਂ ਜਾਵਣ ਵਾਲਾ ਯਹੂਦੀਆਂ ਦਾ ਗਿਰੋਹ ਤੀਸਰੀ ਕੁਫਰ ਦੀ ਤਾਕਤ ਦੇ ਕੋਲ ਜਦੋਂ ਕਾਫਰਾਂ ਨੇ ਹਮਲਾ ਕੀਤਾ ਈਸਾਈਆਂ ਦੇ ਉੱਤੇ, ਉਹਨਾਂ ਨੂੰ ਮਾਰਿਆ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਇਹ ਯਹੂਦੀ ਤਬਕਾ ਈਸਾਈਆਂ ਦੀ ਕਾਫਰਾਂ ਦੀ ਹਜ਼ਰਾਤ ਕੈਦਾਂ ਦੇ ਅੰਦਰ ਪਹੁੰਚ ਗਏ। ਫਿਰ ਇਹੋ ਹੀ ਇੱਕ ਯਹੂਦੀਆਂ ਦਾ ਤਬਕਾ ਜਿਹੜਾ ਉਹਨਾਂ ਦੇ ਨਾਲ ਮਿਲ ਕਰਕੇ ਆਪਣੇ ਬਾਈਆਂ ਨਾਲ ਤਕਸੀਮ ਹੋ ਕੇ ਉਹਨਾਂ 'ਤੇ ਹਮਲਾ ਕਰਵਾਇਆ, ਉਹਨਾਂ ਨੂੰ ਕੈਦ ਕਰਵਾਇਆ, ਇਹ ਤਬਕਾ ਆਪਣੀ ਕੌਮ ਦੀਆਂ ਮੁਬਾਰਕਾਂ ਲੈਣ ਵਾਸਤੇ ਆਪਣੇ ਕੌਮ ਨੂੰ ਇਤਮਿਨਾਨੀ ਔਰ ਉਹਨਾਂ ਨੂੰ ਆਪਣੇ ਆਪ ਵਿਖਾਵਣ ਵਾਸਤੇ ਕੌਮ ਦੇ ਸਾਹਮਣੇ ਜ਼ਾਹਰੀ ਤੌਰ 'ਤੇ ਆਪਣੇ ਆਪ ਨੂੰ ਪੇਸ਼ ਕੀਤਾ, ਬਈ ਇਹ ਅਸਾਂ ਦੇ ਬਾਈ ਕਾਫਰਾਂ ਦੀ ਕੈਦ ਅੰਦਰ ਚਲੇ ਗਏ, ਲਿਹਾਜ਼ਾ ਅਸਾਂ ਦੇ ਭਾਈ ਨੇ ਅੱਲਾਹ ਦਾ ਹੁਕਮ ਇਹ ਆ ਕਿ ਇਹਨਾਂ ਨੂੰ ਆਜ਼ਾਦ ਕਰਾਇਆ ਜਾਏ, ਛਡਵਾਇਆ ਜਾਏ, ਲਿਹਾਜ਼ਾ ਚੰਦਾ ਦਿੱਤਾ ਜਾਏ। ਚੰਦਾ ਇਕੱਠਾ ਕੀਤਾ ਗਿਆ, ਅੱਲਾਹ ਦੀ ਸੁਨਤ ਦੱਸ ਰਹੇ ਨੇ ਆਪਣੇ ਨਾਲ ਦੇ ਸਾਥੀਆਂ ਨੂੰ ਕਿ ਆਪਣੇ ਇਹ ਯਹੂਦੀ ਭਾਈ ਹਨ ਕੁਫਰ ਦੀ ਕੈਦ ਅੰਦਰ ਬੰਦ ਹੋ ਗਏ, ਇਹਨਾਂ ਨੂੰ ਛਡਵਾਉਣਾ ਹੈ, ਅੱਲਾਹ ਦੀ ਸੁਨਤ ਹੈ ਭਾਈਆਂ ਨੂੰ ਆਜ਼ਾਦ ਕਰਨਾ ਚਾਹੀਦਾ ਹੈ। ਅੱਲਾਹ ਦੀ ਸੁਨਤ ਇਹ ਵੀ ਸੀ ਆਪਸ ਦੇ ਅੰਦਰ ਜੁਦਾ ਨਹੀਂ ਹੋਣਾ, ਅੱਲਾਹ ਦੀ ਸੁਨਤ ਇਹ ਵੀ ਸੀ ਆਪਸ ਦੇ ਅੰਦਰ ਲੜਨਾ ਨਹੀਂ, ਅੱਲਾਹ ਦੀ ਸੁਨਤ ਇਹ ਵੀ ਸੀ ਕਿ ਇਹਨਾਂ ਨੂੰ ਘਰੋਂ ਨਹੀਂ ਨਿਕਾਲਣਾ। ਅੱਲਾਹ ਦੀਆਂ ਉਹ ਸਾਰੀਆਂ ਸੁਨਤਾਂ ਬੁਲਾ ਛੋੜੀਆਂ, ਹੁਣ ਅੱਲਾਹ ਦੀ ਇਸ ਸੁਨਤ ਨੂੰ ਸਾਹਮਣੇ ਰੱਖ ਕੇ ਬਈ ਅੱਲਾਹ ਦੀ ਸੁਨਤ ਹੈ ਕਿ ਇਹ ਆਪਣੇ ਯਹੂਦੀ ਭਾਈ ਨੇ ਕਾਫਰਾਂ ਦੀਆਂ ਕੈਦਾਂ ਦੇ ਅੰਦਰ ਚਲੇ ਗਏ ਨੇ, ਇਹਨਾਂ ਨੂੰ ਆਜ਼ਾਦ ਕਰਵਾਉਣਾ ਹੈ, ਛਡਵਾਉਣਾ ਹੈ, ਲਿਹਾਜ਼ਾ ਚੰਦਾ ਦਿੱਤਾ ਜਾਏ। ਚੰਦਾ ਇਕੱਠਿਆਂ ਕਰਕੇ ਉਹਨਾਂ ਕਾਫਰਾਂ ਨੂੰ ਜਾ ਕਰਕੇ ਦੇ ਰਹੇ ਹਿਲ ਕਿ ਇਹ ਤੁਸੀਂ ਅਸਾਂ ਦੇ ਕੋਲੋਂ ਕਬੂਲ ਕਰੋ ਔਰ ਸਾਡੇ ਭਾਈਆਂ ਨੂੰ ਆਜ਼ਾਦ ਕਰ ਦਿਓ, ਇਹ ਸਾਡੇ ਭਾਈ ਹਨ। ਤੋ ਹਜ਼ਰਾਤ, ਇਹਨਾਂ ਦੇ ਰਵੱਈਏ 'ਤੇ ਅੱਲਾਹ ਤਜ਼ਕਰਾ ਕਰਦਿਆਂ ਹੋਇਆ ਤਬਸਰਾ ਫਰਮਾਇਆ, ਤਕਤਲੂਨਾ ਅਨਫੁਸਕੁਮ, ਆਪਦੇ ਹਮ ਮਜ਼ਹਬਾਂ ਨੂੰ ਤੁਸੀਂ ਕਤਲ ਕਰਨ ਵਾਲੇ, ਔਰ ਅੱਲਾਹ ਫਰਮਾਉਂਦੇ ਨੇ ਵਾ ਤੁਖਰਿਜੂਨਾ ਫਰੀਕਮ ਮਿਨਕੁਮ ਮਿਨ ਦਿਆਰਿਹਿਮ, ਤੁਸਾਂ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਅੰਦਰੋਂ ਨਿਕਾਲ ਦੇਵਣ ਵਾਲੇ, ਆਪਦੇ ਹਮ ਮਜ਼ਹਬ ਦੇ ਖਿਲਾਫ ਤੀਸਰੀ ਤਾਕਤਾਂ ਨੂੰ ਇਕੱਠ ਜੋੜ ਕਰ ਲੈਣ ਵਾਲੇ, ਉਹਨਾਂ ਦੇ ਨਾਲ ਮਿਲ ਕੇ ਸਾਜ਼ਿਸ਼ਾਂ ਕਰਨ ਵਾਲੇ। ਅੱਲਾਹ ਮਾਲਕੇ ਕਾਇਨਾਤ ਫਰਮਾਉਂਦੇ ਨੇ ਫਿਰ ਜਦੋਂ ਉਹ ਕੈਦ ਅੰਦਰ ਪਹੁੰਚ ਗਈ, ਜਦੋਂ ਕਾਫਰਾਂ ਦੀ ਕੈਦ ਅੰਦਰ ਪਹੁੰਚ ਗਈ, ਫਿਰ ਤੁਸਾਂ ਕਹਿੰਦੇ ਹੋ ਅੱਲਾਹ ਦਾ ਹੁਕਮ ਬਾਈਆਂ ਨੂੰ ਛਡਵਾਉਣਾ ਚਾਹੀਦਾ। ਅੱਲਾਹ ਮਾਲਕੇ ਕਾਇਨਾਤ ਦੀ ਸੁਨਤ ਇਹ ਵੀ ਸੀ, ਅੱਲਾਹ ਫਰਮਾਉਂਦੇ ਨੇ ਮੈਂ ਤੇ ਇਹ ਵੀ ਸੁਨਤ ਦੱਸੀ ਸੀ ਨਾ ਇਹਨਾਂ ਨੂੰ ਘਰੋਂ ਬਾਹਰ ਨਹੀਂ ਕੱਢਣਾ, ਅੱਲਾਹ ਫਰਮਾਉਂਦੇ ਨੇ ਮੈਂ ਤੇ ਇਹ ਵੀ ਸੁਨਤ ਦੱਸੀ ਇਹਨਾਂ ਨੂੰ ਤੁਸਾਂ ਮਾਰਨਾ ਨਹੀਂ, ਇਹਨਾਂ ਨੂੰ ਘਰੋਂ ਕਰ ਨਹੀਂ ਕਰਨਾ, ਇਹਨਾਂ 'ਤੇ ਜ਼ੁਲਮੋ ਜ਼ਿਆਦਤੀਆਂ ਨਹੀਂ ਕਰਨੀਆਂ ਨਾ। ਆਫਾ ਤੁਮੀਨੂਨ ਬੀ ਬਾਜ਼ਲ ਕਿਤਾਬ, ਆਫਾ ਤੁਮੀਨੂਨ ਬੀ ਬਾਜ਼ਲ ਕਿਤਾਬ ਵਤਕਫੁਰੂਨ ਬੀ ਬਾਜ਼, ਜਿਹੜਾ ਦਿਲ ਕਰਦਾ ਏ ਮੰਨ ਲੈਂਦੇ ਹੋ, ਜਿਹਦੇ ਦਿਲ ਕਰਦਾ ਏ ਛੱਡ ਦਿੰਦੇ ਹੋ। ਅੱਲਾਹ ਫਰਮਾਉਂਦੇ ਨੇ ਅਗਰ ਐਵੇਂ ਦਾ ਰਵੱਈਆ ਇਖਤਿਆਰ ਕਰੋਗੇ ਦੁਨੀਆ 'ਤੇ ਵੀ ਜ਼ਲੀਲ ਕਰਾਂਗਾ, ਆਖਰਤ ਅੰਦਰ ਵੀ ਤੁਸਾਂ ਨੂੰ ਸਖਤ ਅਜ਼ਾਬ ਦੇ ਅੰਦਰ ਮੈਂ ਮੁਬਤਲਾ ਕਰ ਦਿਆਂਗਾ। ਮੈਂ ਇੱਥੇ ਇਹ ਅਰਜ਼ ਕਰਨਾ ਚਾਹੁੰਦਾ ਹਾਂ ਕਿ ਅਸਾਂ ਲੋਕ ਬਾਜ਼ ਲੋਕ ਇਸ ਆੜ ਅੰਦਰ ਸੁਨਤਾਂ ਦੀ ਤਨਕੀਜ਼ ਕਰਦਿਆਂ ਹੋਇਆਂ ਇਸ ਰਵੱਈਏ ਗਲਤ ਨੂੰ ਇਖਤਿਆਰ ਕਰ ਲੈਂਦੇ ਹਨ ਕਿ ਬੰਦਾ ਆ ਕੇ ਨਮਾਜ਼ ਦਾ
ਫਾਇਦਾ ਹੀ ਕੋਈ ਨਹੀਂ ਜੀ, ਉਹ ਦੂਜਾ ਫਲਾਣਾ ਕੰਮ ਕਰਨਾ ਹੈ, ਫਲਾਂ ਵੀ ਤੂੰ ਕੰਮ ਕਰ ਰਿਹਾ ਤਾਂ ਫਿਰ ਨਮਾਜ਼ ਦਾ ਕੀ ਫਾਇਦਾ? ਹਜ਼ਰਾਤ, ਨਮਾਜ਼ ਦਾ ਆਪਦੀ ਜਗ੍ਹਾ 'ਤੇ ਹੁਕਮ ਹੈ, ਨਮਾਜ਼ ਨੂੰ ਅਸਾਂ ਪੜ੍ਹਨਾ ਹੀ ਪੜ੍ਹਨਾ ਹੈ। ਨਮਾਜ਼ ਦੀ ਅਦਾਇਗੀ ਅਸਾਂ 'ਤੇ ਜ਼ਰੂਰੀ ਅਤੇ ਫਰਜ਼ ਹੈ। ਨਮਾਜ਼ ਦੀ ਤਹਿਕੀਰ ਕਰਨ ਦੀ ਬਜਾਏ ਜਿਹੜੀ ਕਾਬਲੇ ਇਸਲਾਹ ਚੀਜ਼ ਹੈ, ਮਸਲਨ ਇਨਸਾਨ ਝੂਠ ਨਹੀਂ ਛੋੜ ਰਿਹਾ, ਹੁਣ ਇਹ ਨਹੀਂ ਕਿ ਬੰਦਾ ਆ ਕੇ ਵੀ ਤੂੰ ਝੂਠ ਤਾਂ ਛੋੜਦਾ ਨਹੀਂ ਤਾਂ ਫਿਰ ਨਮਾਜ਼ ਦਾ ਕੀ ਫਾਇਦਾ, ਛੱਡ ਦੇ ਨਮਾਜ਼ ਨੂੰ। ਉਹ ਬਈ ਨਮਾਜ਼ ਨਹੀਂ ਛੱਡਣੀ, ਨਮਾਜ਼ ਨੂੰ ਪੜ੍ਹਨਾ। ਕਾਬਲੇ ਇਸਲਾਹ ਜਿਹੜੀ ਚੀਜ਼ ਹੈ ਉਹ ਝੂਠ ਹੈ, ਝੂਠ ਨੂੰ ਛੱਡ ਦੇ। ਇੱਕ ਤਰਫ ਅਸਾਂ ਉਹਨਾਂ ਲੋਕਾਂ ਨੂੰ ਵੀ ਵੇਖਦੇ ਹਾਂ ਜਿਹੜੇ ਅੱਛੇ ਖਾਸੇ ਹੋਇਆ ਕਰਦੇ ਨੇ, ਅੱਛੇ ਅਖਲਾਕ ਔਰ ਆਲਾ ਕਿਰਦਾਰ ਵਾਲੇ, ਨਰਮ ਮਿਜ਼ਾਜ ਵਾਲੇ, ਲੇਕਿਨ ਨਮਾਜ਼ ਦੇ ਉਹ ਲੋਕ ਕਰੀਬ ਨਹੀਂ ਆਉਂਦੇ। ਜ਼ਾਹਰੀ ਤੌਰ 'ਤੇ ਉਹਨਾਂ ਦਾ ਹੁਲੀਆ ਦੀਨ ਦੇ ਮੁਤਾਬਕ ਵੀ ਨਹੀਂ ਹੋਇਆ ਕਰਦਾ। ਦੀਨ ਦੇ ਜ਼ਾਹਰ ਨੂੰ ਮੰਨਣਾ ਹੈ ਔਰ ਇਸੇ ਤਰ੍ਹਾਂ ਦੀਨ ਦੇ ਬਾਤਨ ਨੂੰ ਵੀ ਮੰਨਣਾ ਹੈ। ਜ਼ਾਹਰੀ ਸੁਨਤ ਨੂੰ ਵੀ ਅਪਣਾਉਣਾ ਚਾਹੀਦਾ ਹੈ, ਬਾਤਨੀ ਸੁਨਤ 'ਤੇ ਵੀ ਅਮਲ ਕਰਨਾ ਚਾਹੀਦਾ ਹੈ। ਅਮਾਲ ਵੀ ਸੁਨਤ ਦੇ ਮੁਤਾਬਕ ਹੋਣੇ ਚਾਹੀਦੇ ਹਨ ਔਰ ਦਿਲ ਦੀਆਂ ਜਿਹੜੀਆਂ ਇਨਸਾਨ ਦੀਆਂ ਸੋਚਾਂ ਹਨ ਉਹ ਸੋਚਾਂ ਵੀ ਇਨਸਾਨ ਦੀਆਂ ਹਜ਼ਰਾਤ ਸੁਨਤ ਦੇ ਮੁਤਾਬਕ ਹੋਣੀਆਂ ਚਾਹੀਦੀਆਂ ਹਨ। ਵਜੂਦ ਇਨਸਾਨ ਦਾ ਸੁਨਤ ਦੇ ਮੁਤਾਬਕ ਹੋਏ, ਇਹ ਹੀ ਮਤਲੂਬ ਮੁਸਲਮਾਨ ਹੈ ਜਿਹੜਾ ਕੁਰਾਨ ਨੂੰ ਮਤਲੂਬ ਹੈ, ਜਿਹੜਾ ਸ਼ਰੀਅਤ ਦੇ ਅੰਦਰ ਮੁਸਲਮਾਨ ਨੂੰ ਕੁਰਾਨ ਵੇਖਣਾ ਚਾਹੁੰਦਾ ਹੈ। ਉਹ ਇਹੋ ਇਨਸਾਨ ਹੈ ਜਿਸ ਦਾ ਜ਼ਾਹਰ ਵੀ ਸੁਨਤ ਦੇ ਮੁਤਾਬਕ ਹੋਏ, ਜਿਸ ਦਾ ਬਾਤਨ ਵੀ ਸੁਨਤ ਦੇ ਮੁਤਾਬਕ ਹੋਏ, ਯਾਨੀ ਅੰਦਰੋਂ ਵੀ ਸੁਨਤ ਦੇ ਮੁਤਾਬਕ ਹੋਏ, ਬਾਹਰੋਂ ਉਸਦਾ ਹੁਲੀਆ ਵੀ ਸੁਨਤ ਦੇ ਮੁਤਾਬਕ ਹੋਏ, ਇਸੇ ਤਰ੍ਹਾਂ ਉਸਦਾ ਹਰ ਅਮਲ ਸੁਨਤ ਦੇ ਮੁਤਾਬਕ ਹੋਣਾ ਚਾਹੀਦਾ ਹੈ, ਉਹਦੀਆਂ ਸੋਚਾਂ ਸੁਨਤ ਦੇ ਮੁਤਾਬਕ ਹੋਣੀਆਂ ਚਾਹੀਦੀਆਂ ਹਨ। ਇੱਕ ਦੂਸਰੀ ਮਿਸਾਲ ਦੇ ਨਾਲ ਜ਼ਰਾ ਸਮਝੀਏ। ਬਾਜ਼ ਲੋਕ ਵਾਜ਼ੇ ਕਹਿ ਦਿੰਦੇ ਨੇ, ਅੱਛਾ ਅਗਰ ਮੈਂ ਉਹ ਕਰਦਾ ਵਾਂ ਤਾਂ ਉਹ ਮੇਰਾ ਦੀਨ ਹੈ, ਇਹ ਮੇਰਾ ਕਾਰੋਬਾਰ ਹੈ, ਉਹ ਮੇਰੀ ਨਮਾਜ਼ ਹੈ, ਇਹ ਮੇਰਾ ਬਿਜ਼ਨਸ ਹੈ, ਔਰ ਇਸ ਤਰ੍ਹਾਂ ਵੀ ਕਹਿੰਦੇ ਨਜ਼ਰ ਆਉਂਦੇ ਹਨ ਕਿ ਇਹ ਮੇਰਾ ਮਜ਼ਹਬ ਹੈ, ਉਹ ਮੇਰਾ ਕਾਰੋਬਾਰ ਹੈ। ਤੋ ਹਜ਼ਰਾਤ, ਇਸ ਤਰ੍ਹਾਂ ਦੇ ਲੋਕ ਵੀ ਨਜ਼ਰ ਆਉਣਗੇ, ਟਾਈਮ ਲਗਾਇਆ ਹੋਏਗਾ, 20-30, 30-40 ਚਿੱਲੇ ਵੀ ਲਗਾਏ ਹੋਣਗੇ, ਨਮਾਜ਼ 'ਤੇ ਵਕਤ ਵੀ ਲਗਾਇਆ ਹੋਏਗਾ। ਜਦੋਂ ਉਹ ਵਕਾਲਤ ਦੇ ਚੈਂਬਰ ਦੇ ਅੰਦਰ ਬੈਠੇ ਹੋਣਗੇ, ਉਹ ਵਕੀਲ ਜਿਹੜਾ ਨਮਾਜ਼ੀ ਹੈ ਅਤੇ ਉਹ ਵਕੀਲ ਜਿਹੜਾ ਬੇਨਮਾਜ਼ ਹੈ, ਦੋਨਾਂ ਦੇ ਅੰਦਰ ਕੋਈ ਜ਼ਰਾ ਬਰਾਬਰ ਵੀ ਫਰਕ ਨਜ਼ਰ ਨਹੀਂ ਆਏਗਾ। ਉਹ ਦੁਕਾਨਦਾਰ ਜਿਹੜਾ ਨਮਾਜ਼ੀ ਹੈ ਔਰ ਉਹ ਦੁਕਾਨਦਾਰ ਜਿਹੜਾ ਬੇਨਮਾਜ਼ ਹੈ, ਇਹਨਾਂ ਦੋਨਾਂ ਦੇ ਕਿਰਦਾਰ ਦੇ ਅੰਦਰ, ਇਹਨਾਂ ਦੋਨਾਂ ਦੇ ਅੰਦਾਜ਼ ਦੇ ਅੰਦਰ, ਇਹਨਾਂ ਦੋਨਾਂ ਦੀ ਦੁਕਾਨਦਾਰੀ ਦੇ ਅੰਦਰ ਕੋਈ ਫਰਕ ਨਜ਼ਰ ਨਹੀਂ ਆਏਗਾ। ਜਿਹੜੇ ਲੋਕ ਇਹ ਬਾਤ ਕਹਿੰਦੇ ਹਨ, ਇਹ ਮੇਰੀ ਨਮਾਜ਼ ਹੈ, ਉਹ ਮੇਰਾ ਬਿਜ਼ਨਸ ਹੈ, ਇਹ ਮੇਰਾ ਮਜ਼ਹਬ ਹੈ, ਉਹ ਮੇਰਾ ਕਾਰੋਬਾਰ ਹੈ, ਤੋ ਹਜ਼ਰਾਤ ਇਹ ਚੀਜ਼ਾਂ ਕਾਬਲੇ ਇਸਲਾਹ ਹੈ, ਲੇਕਿਨ ਇਸ ਦਾ ਮਤਲਬ ਨਹੀਂ ਹੈ ਕਿ ਇਸ ਦੀ ਵਜ੍ਹਾ ਤੋਂ ਬੰਦਾ ਨਮਾਜ਼ ਛੱਡ ਦੇ। ਨਹੀਂ, ਦੀਨ ਇਹ ਚਾਹੁੰਦਾ ਹੈ ਕਿ ਇਨਸਾਨ ਨਮਾਜ਼ ਦੀ ਵਜ੍ਹਾ ਤੋਂ ਝੂਠ ਤੋਂ ਬਾਜ਼ ਆ ਜਾਏ। ਦੀਨ ਦਾ ਮੁਤਾਲਬਾ ਇਹ ਹੈ ਕਿ ਨਮਾਜ਼ ਦੀ ਵਜ੍ਹਾ ਤੋਂ ਇਨਸਾਨ ਧੋਖੇ, ਫਰਾਡ, ਠੱਗੀ ਅਤੇ ਟੂਈ ਮਾਰਨ ਤੋਂ ਬਾਅਦ ਆ ਜਾਏ। ਨਮਾਜ਼ ਦਾ ਤਕਾਜ਼ਾ ਇਹ ਹੈ ਕਿ ਇਨਸਾਨ ਜਿਹੜਾ ਹਰਾਮ ਖਾਈ ਜਾ ਰਿਹਾ ਹੈ, ਤਮੀਜ਼ ਨਹੀਂ ਕਰ ਰਿਹਾ, ਝੂਠ ਬੋਲੀ ਜਾ ਰਿਹਾ ਹੈ, ਹਰਾਮ ਖਾਈ ਜਾ ਰਿਹਾ ਹੈ, ਸੂਦ ਖਾਈ ਜਾ ਰਿਹਾ ਹੈ, ਰਿਸ਼ਵਤ ਲਈ ਜਾ ਰਿਹਾ ਹੈ, ਔਰ ਇਸੇ ਤਰ੍ਹਾਂ ਬੇਹਯਾਈ, ਬਦ ਕਿਰਦਾਰੀ, ਇਹ ਜਿਹੜੀਆਂ ਬੁਰੀਆਂ ਆਦਤਾਂ ਹਨ ਕੀਤੀ ਜਾ ਰਿਹਾ ਹੈ। ਸ਼ਰੀਅਤ ਦਾ ਮੁਤਾਲਬਾ, ਨਮਾਜ਼ ਦਾ ਮੁਤਾਲਬਾ ਇਹ ਹੈ ਕਿ ਨਮਾਜ਼ ਨੂੰ ਨਾ ਛੱਡਿਆ ਜਾਏ ਕਿ ਬਈ ਤੂੰ ਝੂਠ ਬੋਲਦਾ ਹੈ, ਰਿਸ਼ਵਤ ਲੈਂਦਾ ਹੈ, ਸੂਦ ਖਾਂਦਾ ਹੈ, ਤੂੰ ਬਦ ਕਿਰਦਾਰ ਹੈ, ਤੂੰ ਬੁਰਾ ਆਦਮੀ ਹੈ, ਲਿਹਾਜ਼ਾ ਤੈਨੂੰ ਨਮਾਜ਼ਾਂ ਪੜ੍ਹਨ ਦਾ ਫਾਇਦਾ ਹੀ ਕੋਈ ਨਹੀਂ, ਛੱਡ ਦੇ ਨਮਾਜ਼ਾਂ ਨੂੰ। ਹਜ਼ਰਾਤ, ਨਹੀਂ, ਸ਼ਰੀਅਤ ਦਾ ਮੁਤਾਲਬਾ ਇਹ ਹੈ ਨਮਾਜ਼ ਨੂੰ ਨਹੀਂ ਛੱਡਣਾ, ਬਲਕਿ ਨਮਾਜ਼ ਨੂੰ ਅਦਾ ਕਰਨਾ ਹੈ, ਝੂਠ ਨੂੰ ਵਿਛੋੜਨਾ ਹੈ।
ਸ਼ਰੀਅਤ ਨਹੀਂ ਕਹਿੰਦੀ ਮੈਂ ਗਲਤ ਕਰ ਰਿਹਾ ਹਾਂ, ਲਿਹਾਜ਼ਾ ਮੈਂ ਹੁਣ ਨਮਾਜ਼ ਛੱਡ ਦਿਆ। ਇਹ ਬਾਤ ਮੈਂ ਇਸ ਵਾਸਤੇ ਕੀਤੀ, ਮੁਸੀਬਤ ਇਹ ਹੈ ਕਿ ਸ਼ੈਤਾਨ ਔਰ ਇਨਸਾਨ ਨੂੰ ਉਹ ਦੂਸਰੇ ਤਬਕੇ ਨੂੰ ਇਸ ਤਰਫ ਲੈ ਕਰਕੇ ਜਾਂਦਾ ਨਜ਼ਰ ਆ ਰਿਹਾ ਹੈ ਕਿ ਛੱਡ ਦਿਓ ਨਮਾਜ਼ਾਂ ਨੂੰ, ਉਹ ਜਦੋਂ ਦਾੜ੍ਹੀ ਰੱਖਾਂਗੇ ਨਮਾਜ਼ਾਂ ਵੀ ਪੜ੍ਹ ਲਵਾਂਗੇ, ਦਾੜ੍ਹੀ ਤਾਂ ਰੱਖੀ ਨਹੀਂ ਤਾਂ ਨਮਾਜ਼ ਦਾ ਕੀ ਫਾਇਦਾ। ਉਹ ਬਈ ਤੂੰ ਦਾੜ੍ਹੀ ਨਹੀਂ ਰੱਖੀ ਤਾਂ ਫਿਰ ਇਸਲਾਮ ਤੋਂ ਵੀ ਬਾਹਰ ਨਿਕਲ ਜਾ, ਇਸਲਾਮ ਵਿੱਚ ਰਹਿਣ ਦਾ ਕੀ ਫਾਇਦਾ। ਇਸਲਾਮ ਤਾਂ ਦਾੜ੍ਹੀ ਦਾ ਮੁਤਾਲਬਾ ਕਰਦਾ ਹੈ, ਅਗਰ ਤੂੰ ਦਾੜ੍ਹੀ ਨਹੀਂ ਰੱਖੀ ਇਸ ਵਾਸਤੇ ਨਮਾਜ਼ ਨਹੀਂ ਪੜ੍ਹਦਾ ਤਾਂ ਛੋੜ ਦੇ ਇਸਲਾਮ ਨੂੰ, ਇਸਲਾਮ ਅੰਦਰ ਕਿਉਂ ਲਗਾ ਫਿਰਦਾ ਹੈ। ਇਹ ਸ਼ੈਤਾਨੀ ਚਾਲ ਹੈ, ਇਹ ਸ਼ੈਤਾਨੀ ਵਸਵਿਸਾ ਹੈ ਕਿ ਇੱਕ ਤਬਕੇ ਨੂੰ ਇਨਸਾਨ ਦਾ ਇੱਕ ਤਬਕਾ ਐਸਾ ਹੈ ਕਿ ਸ਼ੈਤਾਨ ਉਸਨੂੰ ਸਿੱਧੇ ਰਸਤੇ 'ਤੇ ਲੈ ਕੇ ਆਮਨ ਦੀ ਬਜਾਏ ਦੂਸਰੀ ਤਰਫ ਲੈ ਕੇ ਜਾ ਰਿਹਾ ਹੈ। ਮਾਲਕੇ ਕਾਇਨਾਤ ਦਾ ਕੁਰਾਨ ਹੈ, ਇਨ ਸਲਾਤਾ ਤਨਹਾ ਅਨਿਲ ਫਹਸ਼ਾਈ ਵਲ ਮੁਨਕਰ, ਨਮਾਜ਼ ਤੇ ਬੇਹਯਾਈ ਦੇ ਕੋਲੋਂ ਰੋਕਦੀ ਹੈ। ਬੇਹਯਾਈ, ਬੇਗੈਰਤੀ, ਬਦ ਕਿਰਦਾਰੀ, ਰਿਸ਼ਵਤਖੋਰੀ, ਸੂਦਖੋਰੀ, ਜੂਆ, ਫਰਾਡ, ਠੱਗੀ, ਝੂਠ, ਇਹ ਸਾਰੀਆਂ ਬੁੜੀਆਂ ਖਸਲਤਾਂ। ਇਨ ਸਲਾਤ ਕਾਨ ਤਨਹਾ, ਇਨ ਸਲਾਤ ਤਨਹਾ ਅਨਿਲ ਫਹਸ਼ਾਈ ਵਲ ਮੁਨਕਰ, ਨਮਾਜ਼ ਤੇ ਇਹਨਾਂ ਚੀਜ਼ਾਂ ਤੋਂ ਮਨਾ ਕਰਦੀ ਹੈ, ਰੋਕਦੀ ਹੈ। ਜਨਾਬ ਅਬਦੁੱਲਾ ਬਿਨ ਉਮਰ ਦੇ ਅਲਫਾਜ਼ ਬਾਰ ਬਾਰ ਤੁਸਾਂ ਦੇ ਜ਼ਮੀਰ ਨੂੰ, ਮੇਰੇ ਜ਼ਮੀਰ ਨੂੰ ਝੰਜੋੜਦੇ ਹਨ। ਤੁਸਾਂ ਮੇਰੇ ਕੋਲੋਂ ਮੱਛਰ ਦੇ ਵਾਸਤੇ ਪੁੱਛਦੇ ਹੋ, ਤੁਸਾਂ ਤਾਂ ਉਹ ਹੋ ਜਿਨ੍ਹਾਂ ਨੇ ਨਵਾਸੇ ਰਸੂਲ ਦੇ ਖੂਨ ਨੂੰ ਪੀਤਾ ਹੈ। ਮਸਲਾ ਪੁੱਛਦੇ ਹੋ ਮੱਛਰ ਦੇ ਬਾਰੇ, ਔਰ ਸੈਯਦਨਾ ਈਸਾ ਅਲੈਹਿ ਸਲਾਤੁ ਵਸਲਾਮ ਦੇ ਉਹ ਅਲਫਾਜ਼ ਕਿ ਛਾਨਣੀ ਦੇ ਅੰਦਰ ਮੱਛਰ ਨੂੰ ਛੰਨਦੇ ਹੋ, ਕਿਤੇ ਮੱਛਰ ਨਾ ਗੁਜ਼ਰ ਜਾਏ ਅਤੇ ਖਾਵਣ 'ਤੇ ਆਉਂਦੇ ਹੋ ਅਤੇ ਹਰਾਮ ਦੇ ਊਂਠ ਨਿਕਲ ਜਾਂਦੇ ਹੋ, ਤੁਸਾਂ ਨੂੰ ਹੋ ਕੀ ਗਿਆ ਹੈ? ਤੋ ਹਜ਼ਰਾਤ, ਦੀਨ ਦੀ ਇੱਕ ਰੂਹ ਜਿਸ ਦੇ ਅੰਦਰ ਵਾਕਈ ਅੱਲਾਹ ਦਾ ਖੌਫ, ਦੀਨ ਦੀ ਇੱਕ ਰੂਹ ਜਿਸ ਦੇ ਅੰਦਰ ਵਾਕਈ ਅੱਲਾਹ ਦਾ ਖੌਫ ਆ ਜਾਂਦਾ ਹੈ, ਅੱਲਾਹ ਦੀ ਮੁਹੱਬਤ ਇਨਸਾਨ ਦੇ ਅੰਦਰ ਗਾਲਬ ਆ ਜਾਂਦੀ ਹੈ, ਇਨਸਾਨ ਦੀਨ ਨੂੰ ਸਮਝਣ ਔਰ ਉਸਦੇ ਉੱਤੇ ਪੂਰਾ ਅਮਲ ਕਰਨ ਦੀ 100% ਕੋਸ਼ਿਸ਼ ਕਰਦਾ ਹੈ, 100% ਦੀਨ ਨੂੰ ਅਪਣਾਉਣ ਦੀਆਂ ਮੁਕੰਮਲ ਕੋਸ਼ਿਸ਼ਾਂ ਕਰਦਾ ਹੈ। ਠੀਕ ਹੈ, 100% ਇਨਸਾਨ ਨਹੀਂ ਅਮਲ ਕਰ ਸਕਦਾ, ਪੂਰੀ ਜ਼ਿੰਦਗੀ ਇੱਕੋ ਗੱਲ ਹੀ ਨਾ ਫਰੀ ਰੱਖੇ, ਇੱਕੋ ਗੱਲ 'ਤੇ ਹੀ ਨਾ ਲੱਗਿਆ ਰਹੇ, ਵਕਤ ਦੇ ਨਾਲ ਨਾਲ ਕੁਛ ਨਾ ਕੁਛ ਇਸਲਾਹ ਤਾਂ ਹੋਣੀ ਚਾਹੀਦੀ ਹੈ। ਅਗਰ ਇਨਸਾਨ ਰਮਜ਼ਾਨੁਲ ਮੁਬਾਰਕ ਦੇ ਮਹੀਨੇ ਦੇ ਅੰਦਰ ਇੱਕ ਗੁਨਾਹ ਛੱਡੇ, 30 ਸਾਲਾਂ ਤੋਂ ਇੱਕ ਗੁਨਾਹ ਛੱਡਦਾ ਹੀ ਲਗਾਵੇ ਤਾਂ ਮੁਆਸ਼ਰਾ ਹੁਣ ਕਿਸ ਮੁਕਾਮ 'ਤੇ ਖੜਾ ਹੋਇਆ ਕਰਦਾ। ਉਹ ਇਨਸਾਨ ਹਰ ਸਾਲ ਰਮਜ਼ਾਨ ਦੇ ਅੰਦਰ ਇੱਕ ਗੁਨਾਹ ਤੋਂ ਤੌਬਾ ਕਰਨ ਵਾਲਾ, ਉਸਦੀ ਜ਼ਿੰਦਗੀ ਦੇ ਅੰਦਰ 30 ਰਮਜ਼ਾਨ ਆਏ, ਇੱਕ ਇੱਕ ਕਰਕੇ ਉਸ ਇਨਸਾਨ ਨੇ 30 ਗੁਨਾਹਾਂ ਤੋਂ ਮੁਆਫ਼ੀ ਮੰਗ ਲਈ, ਉਹ ਇਨਸਾਨ ਕਿੱਥੇ ਖੜਾ ਹੋਏਗਾ? ਇੱਕੋ ਹੀ ਗੱਲ 'ਤੇ ਲੱਗੇ ਹਾਂ ਅਸਾਂ ਲੋਕ, ਅਫਾ ਤੁਮਿਨੂਨ ਅਬੀ ਬਾਜ਼ਿਲ ਕਿਤਾਬ ਤਕਫੁਰੂਨ ਅਬੀ ਬਾਜ਼, ਸੌਖੀ ਸੁਨਤ ਨੂੰ ਅਪਣਾਇਆ ਔਖੀ ਨੂੰ ਛੋੜ ਦਿੱਤਾ, ਸੌਖੀ ਸੁਨਤ 'ਤੇ ਅਮਲ ਕਰ ਲਿਆ। ਜਿਸ ਤਰ੍ਹਾਂ ਮੈਂ ਸ਼ੁਰੂ ਦੇ ਅੰਦਰ ਦੱਸਿਆ, ਸੁਨਤ ਪੁੱਛ ਰਹੇ ਹੈ ਖਾਵਣ ਦੇ ਹਵਾਲੇ ਦੇ ਨਾਲ ਕਿ ਖਾਵਣ ਦੀ ਸੁਨਤ ਕੀ ਹੈ, ਉਸੇ ਦਸਤਰਖਾਨ 'ਤੇ ਬੈਠਾ ਇਨਸਾਨ ਇਸ ਬਾਤ ਨੂੰ ਕਿਉਂ ਭੁੱਲ ਜਾਂਦਾ ਹੈ ਕਿ ਜਿਹੜਾ ਖਾਣਾ ਖਾ ਰਿਹਾ ਹਾਂ ਹਲਾਲ ਦਾ ਹੈ ਹਰਾਮ ਦਾ ਹੈ? ਇਸ ਨੂੰ ਕਮਾਉਂਦਿਆਂ ਹੋਇਆ ਜਿਹੜੀ ਸੁਨਤ ਸੀ ਕਿ ਝੂਠ ਨਹੀਂ ਬੋਲਣਾ, ਇਸ ਖਾਣੇ ਨੂੰ ਕਮਾਉਂਦਿਆਂ ਹੋਇਆ ਜਿਹੜੀ ਸੁਨਤ ਸੀ ਫਰਾਦ ਅਤੇ ਠੱਗੀ ਅਤੇ ਝੂਠ ਦਗਾਬਾਜ਼ੀ ਨਹੀਂ ਕਰਨੀ, ਉਸ ਸੁਨਤ 'ਤੇ ਵੀ ਅਮਲ ਕੀਤਾ ਹੈ? ਅਫਾ ਤੁਮਿਨੂਨ ਅਬੀ ਬਾਜ਼ਿਲ ਕਿਤਾਬ ਤਕਫੁਰੂਨ ਅਬੀ ਬਾਜ਼, ਬਸ ਸੌਖੀ 'ਤੇ ਅਮਲ ਕੀਤਾ ਔਖੀ ਨੂੰ ਛੱਡ ਦਿੱਤਾ।
ਕੀ ਰਮਜ਼ਾਨ ਅਗਰ ਅਸਾਂ ਇੱਕ ਇੱਕ ਗੁਨਾਹ ਤੋਂ ਵੀ ਮੁਆਫ਼ੀ ਮੰਗਦੇ ਜਾਂਦੇ ਨਾ, ਅੱਜ ਅਸਾਂ ਲੋਕ ਦੀਨ ਦੇ ਕਿਹੜੇ ਮਿਆਰ ਦੇ ਖੜੇ ਹੋਇਆ ਕਰਦੇ। ਤੋ ਹਜ਼ਰਾਤ, ਦੂਸਰੀ ਇੱਕ ਅਹਿਮ ਵਜ੍ਹਾ ਜਿਸ ਵਜ੍ਹਾ ਦੇ ਨਾਲ ਅਸਾਂ ਦੇ ਮੁਆਸ਼ਰੇ ਦੇ ਅੰਦਰ ਜ਼ਾਹਰੀ ਦੀਨਦਾਰੀ ਦੇ ਬਾਵਜੂਦ ਉਹ ਦੀਨ ਦੀਆਂ ਬਰਕਤਾਂ, ਉਹ ਦੀਨ ਦੀਏ ਸਮਰਾਤ ਜਿਹੜੀ ਉਸਦੀ ਹਕੀਕਤ ਹੈ ਉਹ ਸਾਨੂੰ ਦਿਖਾਈ ਨਹੀਂ ਦਿੰਦੀ, ਉਹ ਅਹਿਮ ਤਰੀਨ ਵਜ੍ਹਾ ਅਤੇ ਸਬਬ ਹੀਲੇਬਾਜ਼ੀ ਹੈ, ਬਹਾਨੇ ਜਿਹੜੇ ਅਸਾਂ ਲੋਕ ਬਣਾਉਂਦੇ ਹਾਂ। ਜਦੋਂ ਅਸਾਂ ਇਹ ਤਸੱਵਰ ਕਰ ਲੈਂਦੇ ਹਾਂ ਕਿ ਦੀਨ ਨੂੰ ਅਸਾਂ ਆਪਦੀ ਮਰਜ਼ੀ ਦੀ ਹੱਦ ਤੱਕ ਰੱਖੀਏ ਬਸ, ਫਿਰ ਅਸਾਂ ਲੋਕ ਕੀ ਕਰਦੇ ਹਾਂ, ਹੀਲੇਬਾਜ਼ੀ ਦਾ ਅੰਦਾਜ਼ ਕੀ ਹੁੰਦਾ ਹੈ। ਇੱਕ ਮਸਲਾ ਸਾਨੂੰ ਦਰਕਾਰ ਹੈ, ਇੱਕ ਆਲਮੇ ਦੀਨ ਦੇ ਕੋਲੋਂ ਪੁੱਛਿਆ, ਜ਼ਿਹਨ ਦੇ ਮੁਤਾਬਕ ਜਵਾਬ ਨਹੀਂ ਮਿਲਿਆ, ਦੂਸਰੇ ਕੋਲ ਗਏ, ਜ਼ਿਹਨ ਦੇ ਮੁਤਾਬਕ ਜਵਾਬ ਨਹੀਂ ਮਿਲਿਆ, ਤੀਸਰੇ ਆਲਮੇ ਦੀਨ ਦੇ ਕੋਲ ਚਲੇ ਗਏ, ਉਸਦੇ ਕੋਲੋਂ ਵੀ ਜ਼ਿਹਨ ਦੇ ਮੁਤਾਬਕ ਜਵਾਬ ਨਹੀਂ ਮਿਲ ਰਿਹਾ। ਇਹ ਮੁਹਤਰਮ ਚੱਲ ਪਏ ਚੌਥੇ ਦੇ ਕੋਲ ਗਏ, ਪੰਜਵੇਂ ਛੇਵੇਂ ਦੇ ਕੋਲ ਗਏ, ਹੱਤਾ ਕਿ ਲੱਭਦੇ ਰਹਿੰਦੇ ਹਨ। ਇੱਕ ਇਹ ਆ ਕਿ ਕਿਸੇ ਆਲਮੇ ਦੀਨ ਦੇ ਕੋਲ ਇਸ ਬੁਨਿਆਦ 'ਤੇ ਜਾਣਾ ਕਿ ਮੈਂ ਤਹਿਕੀਕ ਕਰ ਰਿਹਾ ਹਾਂ ਕਿ ਮੈਂ ਹੱਕ ਦੀ ਤਲਾਸ਼ ਕਰ ਲਵਾਂ, ਹੱਕ ਤੱਕ ਪਹੁੰਚ ਜਾਵਾਂ। ਹੱਕ ਦੀ ਤਲਾਸ਼ ਅੰਦਰ ਇਨਸਾਨ 1, 2, 3, 4, 5, 6, 7ਵੇਂ ਕੋਲ ਵੀ ਚਲਾ ਜਾਏ ਕੋਈ ਹਰਜ ਨਹੀਂ ਹੈ, ਇਸ ਦੇ ਬਰਅਕਸ ਅਸਾਂ ਤਹਿਕੀਕ ਦੇ ਵਾਸਤੇ ਨਹੀਂ ਜਾ ਰਹੇ, ਬਲਕਿ ਇਸ ਵਾਸਤੇ ਪੁੱਛਣ ਡਿਆ ਵੇ ਚਾਹੁੰਦਾ ਹੈ ਜਿੱਥੇ ਮੇਰਾ ਫਾਇਦਾ ਹੋਏਗਾ, ਮੇਰੇ ਜ਼ਿਹਨ ਦੇ ਮੁਤਾਬਕ ਮੈਨੂੰ ਫਤਵਾ ਮਿਲੇਗਾ, ਮੈਂ ਉਸਨੂੰ ਮੰਨ ਲਵਾਂਗਾ। ਫਿਰ ਉਸਦੇ ਕੋਲੋਂ ਫਤਵਾ ਲਿਖਵਾਇਆ, ਫਤਵਾ ਲਿਖਵਾ ਕਰਕੇ ਉਸਨੂੰ ਹੱਥ ਦੇ ਅੰਦਰ ਪਕੜਿਆ ਹੈ, ਲਈ ਫਿਰਦਾ ਹੈ, ਫਿਰ ਉਸ ਫਤਵੇ ਦੇ ਮੁਤਾਬਕ ਆਪਣੇ ਜ਼ਮੀਰ ਨੂੰ ਮੁਤਮਿਨ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਮੈਂ ਆਪਣੇ ਅੰਦਰ ਦੇ ਜ਼ਮੀਰ ਨੂੰ ਵੀ ਮੁਤਮਿਨ ਕਰ ਲਵਾਂ। ਇਸ ਦੇ ਦਿਲ ਦੇ ਅੰਦਰ ਖਟਕ ਹੁੰਦੀ ਹੈ, ਦਿਲ ਖਟਕਦਾ ਰਹਿੰਦਾ ਹੈ, ਅੱਲਾਹ ਨੇ ਇਹ ਚੀਜ਼ ਦਿਲ ਦੇ ਅੰਦਰ ਰੱਖੀ ਹੈ। ਜਦੋਂ ਇਨਸਾਨ ਕੋਈ ਬੁਰਾ ਕਰੇਗਾ ਦਿਲ ਖਟਕਦਾ ਹੀ ਚਲਾ ਜਾਏਗਾ, ਨੇਕੀ ਕਰੇਗਾ ਦਿਲ ਸਕੂਨ ਅਤੇ ਇਤਮਿਨਾਨ ਹਾਸਲ ਕਰਦਾ ਚਲਾ ਜਾਏਗਾ। ਹੁਣ ਹੀਲੇ ਸਾਜ਼ੀ, ਬਹਾਨੇਬਾਜ਼ੀ, ਜ਼ਿਹਨ ਦੇ ਮੁਤਾਬਕ ਮਸਲਾ ਪੁੱਛ ਰਿਹਾ ਹੈ, ਜਵਾਬ ਨਹੀਂ ਮਿਲਿਆ, ਦੂਸਰੇ ਕੋਲ, ਤੀਸਰੇ ਕੋਲ, ਚੌਥੇ ਆਲਮੇ ਦੀਨ ਕੋਲ, ਪੰਜਵੇਂ, ਛੱਟੇ, ਸੱਤਵੇਂ ਕੋਲ ਗਿਆ, ਜ਼ਿਹਨ ਦੇ ਮੁਤਾਬਕ ਮਿਲ ਗਿਆ, ਫਤਵਾ ਲਿਖਵਾ ਲਿਆ, ਹੱਥ ਦੇ ਅੰਦਰ ਫਤਵੇ ਨੂੰ ਪਕੜਿਆ ਹੈ, ਅੰਦਰ ਦੇ ਜ਼ਮੀਰ ਨੂੰ ਮੁਤਮਿਨ ਕਰ ਲਿਆ ਹੈ, ਅੰਦਰ ਦੇ ਜ਼ਮੀਰ ਨੂੰ ਮੁਤਮਿਨ ਕਰਨ ਦੀ ਪੂਰੀ ਕੋਸ਼ਿਸ਼ ਕਰ ਰਿਹਾ ਹੈ, ਹਾਲਾਂਕਿ ਅੰਦਰੋਂ ਉਸਦਾ ਦਿਲ ਕਹਿ ਰਿਹਾ ਹੁੰਦਾ ਹੈ ਕਿ ਇਹ ਤੂੰ ਨਜਾਇਜ਼ ਕਰ ਰਿਹਾ ਹੈ, ਇਹ ਭੈਣ ਦਾ ਹਿੱਸਾ ਹੈ ਜਿਹੜਾ ਖਾਧੀ ਜਾ ਰਿਹਾ ਹੈ, ਇਹ ਤੇਰਾ ਨਹੀਂ ਬੰਦਾ, ਇਹ ਤੇ ਤੇਰੇ ਵੀਰਾਂ ਦਾ ਹਿੱਸਾ ਹੈ, ਇਹ ਤੇ ਤੇਰੇ ਫਲਾਹ ਅਜ਼ੀਜ਼ ਤੇ ਰਿਸ਼ਤੇਦਾਰ ਦਾ ਬੰਦਾ ਹੈ। ਇਸਨੇ ਆਪਣੇ ਦਿਲ ਨੂੰ ਮੁਤਮਿਨ ਕਰਨ ਦੇ ਵਾਸਤੇ ਇੱਕ ਨਹੀਂ, ਦੋ ਨਹੀਂ, 3, 4, 5 ਨਹੀਂ, 6, 7 ਆਲਮੇ ਦੀਨ ਤਲਾਸ਼ ਕਰਦਾ ਜਾ ਰਿਹਾ ਹੈ ਕਿ ਮੇਰੇ ਜ਼ਿਹਨ ਦੇ ਮੁਤਾਬਕ ਮੈਨੂੰ ਫਤਵਾ ਮਿਲ ਜਾਏ, ਲੈ ਲੈਂਦਾ ਹੈ ਫਤਵਾ, ਮੁਤਮਿਨ ਕਰ ਰਿਹਾ ਹੈ ਆਪਣੇ ਦਿਲ ਨੂੰ, ਲੇਕਿਨ ਦਿਲ ਮੁਤਮਿਨ ਨਹੀਂ ਹੋ ਰਿਹਾ, ਦਿਲ ਅੰਦਰੋਂ ਬੋਲ ਬੋਲ ਕਰਕੇ ਕਹਿ ਰਿਹਾ ਹੈ ਅਗਰ ਜੇ ਤੂੰ ਇਤਮਿਨਾਨ ਆਪਣੇ ਆਪ ਨੂੰ ਦੇਣ ਦੀ ਕੋਸ਼ਿਸ਼ ਕਰ ਰਿਹਾ ਨਾ, ਲੇਕਿਨ ਹਕੀਕਤ ਦੇ ਅੰਦਰ ਤੇਰੀ ਨਹੀਂ ਹੋ, ਇਹ ਤੇ ਤੇਰੀ ਉਹ ਭੈਣ ਦੀ ਹੈ, ਇਹ ਤੇਰੇ ਵੀਰ ਦੀ ਹੈ, ਇਹ ਤੇਰੇ ਫਲਾਂ ਰਿਸ਼ਤੇਦਾਰ ਦਾ ਹਿੱਸਾ ਹੈ, ਤੇਰਾ ਨਹੀਂ ਹੈ। ਤੋ ਹਜ਼ਰਾਤ, ਹੀਲੇ ਸਾਜ਼ੀਆਂ ਉਹਨਾਂ ਬਣੀ ਇਸਰਾਈਲ ਵਾਲਿਆਂ ਨੇ ਕੀਤੀਆਂ, ਦੀਨ ਦੇ ਅੰਦਰ ਹਫ਼ਤੇ ਦਾ ਦਿਨ ਮੁਕਰਰ ਹੋ ਗਿਆ ਬਈ ਮੱਛਲੀਆਂ ਨਹੀਂ ਪਕੜਨੀਆਂ, ਹੀਲੇ ਸਾਜ਼ੀਆਂ, ਬਹਾਨੇ ਬਾਜ਼ੀਆਂ ਤਰ੍ਹਾਂ ਤਰ੍ਹਾਂ ਦੀਆਂ, ਉਹਨਾਂ ਦੇ ਅੰਦਰ ਵੀ ਇਹੋ ਜਿਹੇ ਉਲਮਾਏ ਸੂ ਆਏ, ਫਤਵੇ ਦਿੱਤੇ, ਕੋਈ ਬਾਤ ਨਹੀਂ ਬਈ, ਤੁਸਾਂ ਨੇ ਤਾਂ ਜਾਲ ਲਗਾਇਆ ਹੈ, ਤੁਸਾਂ ਨੇ ਤਾਂ ਟੋਏ ਮਾਰੇ ਹੈ, ਤੁਸਾਂ ਕੌਣ ਸਾ ਸ਼ਿਕਾਰ ਕਰਦੇ ਹੋ, ਕੋਈ ਬਾਤ ਨਹੀਂ ਹੈ। ਕੁਛ ਲੋਕ ਡਰਦੇ ਡਰਦੇ ਅੱਲਾਹ ਦੇ ਕੋਲੋਂ ਡਰਨ ਵਾਲੇ, ਉਹ ਬਈ ਸਾਰੇ ਬਣੀ ਇਸਰਾਈਲ ਵਾਲਿਓ, ਅੱਲਾਹ ਦੀ ਨਾ ਫਰਮਾਨੀ 'ਚ ਉਤਰ ਆਏ ਹੋ, ਰੁਕ ਜਾਓ, ਬਾਸ ਆ ਜਾਓ, ਹੀਲੇ ਬਾਜ਼ੀਆਂ ਛੱਡ ਦਿਓ, ਨਹੀਂ ਬਾਜ਼ ਆ ਰਹੇ। ਉਹ ਡਰਨ ਵਾਲੇ,
ਉਹਨਾਂ ਅਲੈਦਗੀ ਇਖਤਿਆਰ ਕੀਤੀ। ਇਮਾਮ ਇਬਨ ਕਸੀਰ ਰਹਿਮਹੁੱਲਾ ਲਿਖਦੇ ਹੈ, ਦਰਮਿਆਨ ਦੇ ਅੰਦਰ ਦੀਵਾਰ ਬਣਾ ਦਿੱਤੀ ਗਈ ਹੈ, ਦਰਵਾਜ਼ੇ ਲਗਾ ਦਿੱਤੇ ਗਏ। ਅੱਲਾਹ ਦੇ ਕੋਲੋਂ ਡਰਨ ਵਾਲਿਆਂ ਦਾ ਅਲੈਦਾ ਦਰਵਾਜ਼ਾ ਹੈ। ਅੱਲਾਹ ਦੀ ਨਾਫਰਮਾਨੀ ਕਰਨ ਵਾਲੇ, ਹੀਲੇ ਸਾਜ਼ੀਆਂ ਕਰਨ ਵਾਲੇ, ਬਹਾਨੇ ਬਾਜ਼ੀਆਂ ਕਰਨ ਵਾਲੇ ਦੀਨ ਦੇ ਅੰਦਰ, ਉਹਨਾਂ ਦਾ ਅਲੱਗ ਦਰਵਾਜ਼ਾ ਹੈ। ਇੱਕ ਦਿਨ ਦੇਖਿਆ ਅੱਲਾਹ ਤੋਂ ਡਰਨ ਵਾਲਿਆਂ ਨੇ, ਅੱਜ ਇਹਨਾਂ ਦਾ ਦਰਵਾਜ਼ਾ ਨਹੀਂ ਖੁੱਲ੍ਹਿਆ। ਵਜ੍ਹਾ ਕੀ ਹੈ? ਅੰਦਰ ਝਾਂਕਿਆ ਕੀ ਵੇਖਿਆ? ਕੋਈ ਬੰਦਰ ਬਣਿਆ ਹੈ, ਕੋਈ ਖਨਜ਼ੀਰ ਬਣਿਆ ਹੈ। ਇਮਾਮ ਇਬਨ ਕਸੀਰ ਲਿਖਦੇ ਹਨ, ਇਹਨਾਂ ਨੂੰ ਬੰਦਰ ਕਿਸ ਵਾਸਤੇ ਬਣਾਇਆ ਗਿਆ? ਬੰਦਰ ਤੇ ਇਨਸਾਨ ਦੀ ਸ਼ਕਲੋ ਸੂਰਤ ਦੇਖਣ ਨੂੰ ਇੱਕ ਮਹਿਸੂਸ ਹੁੰਦੀ ਹੈ। ਇਹ ਲੋਕ ਇਨਸਾਨਾਂ ਦੀ ਤਰ੍ਹਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਕਿ ਬੜੇ ਨੇਕ ਲੋਕ ਹਨ, ਨੇਕੋਕਾਰ ਹਨ, ਇਹਨਾਂ ਦੇ ਹੁਲੀਏ ਦੀਨਦਾਰਾਂ ਵਾਲੇ ਹਨ। ਹਕੀਕਤ ਦੇ ਅੰਦਰ ਇਹਨਾਂ ਦਿਲਾਂ ਦੇ ਅੰਦਰ ਅੱਲਾਹ ਦਾ ਡਰ, ਅੱਲਾਹ ਦਾ ਖੌਫ ਨਹੀਂ ਸੀ, ਇਸ ਵਾਸਤੇ ਅੱਲਾਹ ਨੇ ਇਹਨਾਂ ਨੂੰ ਬੰਦਰ ਅਤੇ ਖਜ਼ਨੀਰ ਬਣਾ ਛੋੜਿਆ। ਤੋ ਹਜ਼ਰਾਤ, ਇਹ ਵਜ੍ਹਾ ਹੈ ਜ਼ਾਹਰੀ ਦੀਨਦਾਰੀ ਹੋਣ ਦੇ ਬਾਵਜੂਦ ਅਸਾਂ ਲੋਕ ਕਿਉਂ ਨਹੀਂ ਇਸਲਾਮ ਔਰ ਈਮਾਨ ਦੀਆਂ ਬਰਕਤਾਂ ਵੇਖ ਰਹੇ? ਅਸਾਂ ਆਪਣੇ ਇਲਾਕਿਆਂ ਦੇ ਅੰਦਰ ਆਪਣੇ ਮੁਆਸ਼ਰੇ ਦਾ ਜਾਇਜ਼ਾ ਤਾਂ ਲਵੀਏ। ਅਸਾਂ ਦੇ ਮੁਆਸ਼ਰਾ ਇਸ ਵਕਤ ਕਿਸ ਜਗ੍ਹਾ 'ਤੇ ਖੜ੍ਹਾ ਹੈ? ਕਿਹੜੀਆਂ ਹੀਲੇ ਸਾਜ਼ੀਆਂ ਅਤੇ ਬਹਾਨੇ ਬਾਜ਼ੀਆਂ, ਉਹ ਕਿਹੜੀ ਨਾਫਰਮਾਨੀ ਜਿਹੜੀ ਅੱਲਾਹ ਦੀ ਇਜਤਮਾਈ ਤੌਰ 'ਤੇ ਨਹੀਂ ਕੀਤੀ ਜਾ ਰਹੀ? ਹਜ਼ਰਾਤ, ਆਪਣੇ ਇਲਾਕੇ ਨੂੰ ਵੇਖੋ, ਕੀ ਮੰਜ਼ਰ ਹੈ? ਕਿਸੇ ਪਾਰਕ ਦਾ ਰੁੱਖ ਕਰਕੇ ਦੇਖ ਲਓ, ਕੀ ਮੰਜ਼ਰ ਹੈ? ਕਾਲਜ ਯੂਨੀਵਰਸਿਟੀਜ਼ ਦੇ ਅੰਦਰ ਜਾ ਕਰਕੇ ਵੇਖ ਲਓ, ਉਹ ਸਕੂਲਾਂ ਦੇ ਅੰਦਰ ਜਾ ਕਰਕੇ ਵੇਖ ਲਓ, ਜਵਾਨ ਲੜਕੀਆਂ ਡਾਂਸ ਕਰਦੀਆਂ ਨਜ਼ਰ ਨਹੀਂ ਆ ਰਹੀਆਂ। ਕਿਹੜਾ ਮੁਆਸ਼ਰਾ ਹੈ, ਕਿਹੜੀ ਐਸੀ ਜਗ੍ਹਾ ਹੈ ਜਿਸ ਮੁਕਾਮ 'ਤੇ ਅੱਲਾਹ ਦੀ ਨਾਫਰਮਾਨੀ ਸਰੇਆਮ ਔਰ ਇਜਤਮਾਈ ਤੌਰ 'ਤੇ ਨਹੀਂ ਕੀਤੀ ਜਾ ਰਹੀ? ਹਜ਼ਰਾਤ, ਇਹ ਜੁਮਾਤੁਲ ਮੁਬਾਰਕ ਦਾ ਅਜ਼ੀਮ ਅੱਲਾਹ ਨੇ ਅਜ਼ਮਤ ਵਾਲਾ ਦਿਨ ਅਸਾਂ ਮੁਸਲਮਾਨਾਂ ਦੇ ਨਸੀਬ ਦੇ ਅੰਦਰ ਕੀਤਾ ਹੈ। ਅਸਾਂ ਲੋਕ ਇਸ ਦਾ ਹੀ ਅੰਦਾਜ਼ਾ ਲਗਾ ਲਵੀਏ, ਅਸਾਂ ਇਸ ਜੁਮੇ ਦੇ ਖੁਤਬੇ ਦੀ ਕਿਤਨੀ ਹਯਾ ਕਰਦੇ ਹਾਂ, ਕਿੰਨਾ ਅਦਬ ਹੈ, ਕਿਤਨਾ ਅਸਾਂ ਨੂੰ ਜੁਮੇ ਦਾ ਫਿਕਰ ਹੋਇਆ ਕਰਦਾ ਹੈ, ਕਿਤਨਾ ਧਿਆਨ ਅਤੇ ਤਵੱਜੋ ਅਸਾਂ ਜੁਮੇ ਵੱਲ ਕਰਦੇ ਹਾਂ। ਅਸਾਂ ਲੋਕ ਬਨਾਵਟੀ ਮੁਸਲਮਾਨ ਰਹਿ ਗਏ, ਸਿਰਫ ਬਨਾਵਟੀ, ਬਸ ਵਕਤ ਸਾਰਨਾ ਉਹੋ ਹੀ ਬਾਤ। ਅਫਤੁਮਿਨੂਨ ਬੀ ਬਾਜ਼ਿਲ ਕਿਤਾਬ ਵਤਕਫੁਰੂਨ ਬੀ ਬਾਜ਼, ਜਿਹੜਾ ਦਿਲ ਅੰਦਰ ਆਇਆ ਕਰ ਲਿਆ, ਜਿਹੜਾ ਔਖਾ ਲੱਗਿਆ ਛੱਡ ਦਿੱਤਾ। ਇਹ ਦੋਗਲੀ ਪਾਲੀਸੀ ਅਸਾਂ ਦੇ ਦਿਲਾਂ ਦੇ ਅੰਦਰ ਆ ਗਈ। ਤੋ ਹਜ਼ਰਾਤ, ਅੱਲਾਹ ਅਹਕਮੁਲ ਹਾਕਿਮੀਨ ਦੇ ਹਜ਼ੂਰ ਦਵਾ ਹੈ ਕਿ ਅੱਲਾਹ ਸੁਬਹਾਨਹੁ ਵਤਾਲਾ ਅਸਾਂ ਨੂੰ ਦੀਨ ਅੱਛੀ ਤਰ੍ਹਾਂ ਸਮਝ ਕੇ ਇਸ 'ਤੇ ਅਮਲ ਕਰਨ ਦੀ ਤੋਫੀਕ ਅਤਾ ਫਰਮਾਏ, ਔਰ ਹਕੀਕੀ ਮਾਨਿਆਂ ਦੇ ਅੰਦਰ ਉਹ ਮੁਸਲਮਾਨ ਜਿਹੜਾ ਸ਼ਰੀਅਤ ਵੇਖਣਾ ਚਾਹੁੰਦੀ ਹੈ, ਜਿਸ ਦਾ ਅੰਦਰ ਵੀ ਸ਼ਰੀਅਤ ਦੇ ਮੁਤਾਬਕ ਹੋਏ, ਜਿਸ ਦਾ ਬਾਹਰ ਵਜੂਦ ਵੀ ਸ਼ਰੀਅਤ ਦੇ ਮੁਤਾਬਕ ਹੋਏ, ਜਿਸ ਦਾ ਹਰ ਹਰ ਅਮਲ ਸ਼ਰੀਅਤ ਦੇ ਮੁਤਾਬਕ ਹੋਏ, ਜਿਸ ਦੀ ਸੋਚ ਸ਼ਰੀਅਤ ਦੇ ਮੁਤਾਬਕ ਹੋਏ, ਜਿਸ ਦਾ ਵਜੂਦ ਸ਼ਰੀਅਤ ਦੇ ਮੁਤਾਬਕ ਹੋਏ, ਅੱਲਾਹ ਸਾਨੂੰ ਐਸਾ ਮੁਸਲਮਾਨ ਬਣਨ ਦੀ ਤੋਫੀਕ ਅਤਾ ਫਰਮਾਏ। ਉਹ ਹੀਲੇ ਬਾਜ਼ੀਆਂ ਕਰਨ ਵਾਲੇ, ਉਹ ਧੋਖੇ ਫਰਾਡ ਅਤੇ ਠੱਗੀਆਂ ਔਰ ਟੂਈ ਮਾਰਨ ਵਾਲੇ, ਐਸੇ ਲੋਕਾਂ ਤੋਂ ਅੱਲਾਹ ਅਸਾਂ ਸਾਰਿਆਂ ਨੂੰ ਮਹਿਫੂਜ਼ ਫਰਮਾਏ, ਔਰ ਅੱਲਾਹ ਦੀਨ ਦੀ ਮੁਕੰਮਲ ਸਮਝ ਅਤਾ ਕਰਦਿਆਂ ਹੋਇਆਂ 100% ਦੀਨ ਦੇ ਮੁਤਾਬਕ ਅੱਲਾਹ ਜ਼ਿੰਦਗੀ ਅਦਾ ਕਰਨ ਦੀ ਤੋਫੀਕ ਅਤਾ ਫਰਮਾਏ। ਅੱਲਾਹ ਅਸਾਂ ਦੇ ਪੂਰੇ ਮੁਆਸ਼ਰੇ, ਮੁਲਕ ਪਾਕਿਸਤਾਨ, ਬਲਕਿ ਜਿਤਨੇ ਵੀ ਇਸਲਾਮੀ ਮੁਮਾਲਕ ਹਨ, ਇਹਨਾਂ ਨੂੰ ਹਯਾ ਨਸੀਬ ਫਰਮਾਏ, ਔਰ ਐਸਾ ਹਯਾ ਕਿ ਇਸਲਾਮ ਦੇ ਦਾਇਰੇ ਦੇ ਅੰਦਰ ਲੈ ਕਰਕੇ ਜ਼ਿੰਦਗੀ ਗੁਜ਼ਾਰਨ ਵਾਲੇ ਬਣ ਜਾਣ। ਅੱਲਾਹ ਮੁਸਲਮਾਨਾਂ ਦੀ ਮਦਦ ਫਰਮਾ, ਔਰ ਜਿਹੜੇ ਮੁਸਲਮਾਨਾਂ ਦੇ ਖਿਲਾਫ ਅੱਲਾਹ ਕੋਸ਼ਿਸ਼ਾਂ ਕਰਨ ਵਾਲੇ ਲੋਕ ਹਨ, ਉਹਨਾਂ ਨੂੰ ਨੇਸਤੋ ਨਾਬੂਦ ਫਰਮਾ। ਵਾ ਆਖਿਰੁ ਦਾਵਾਨਾ ਅਲਹਮਦੁਲਿਲਾਹਿ ਰੱਬ